सत श्री अकाल, तुसी वेख रहे हो पंजाब मेल यूएसए टीवी। मैं हाँ संजीव यश खन्ना। सारिआं दा स्वागत पंजाब चर्चा दे विच। अज असीं पंजाब दे माहौल बारे इस तरह गल करांगे कि मुंडे बाहर जाई जा रहे ने, सारे ही बाहर जाई जा रहे ने, कुड़ियां भी बाहर जाई जा रही ने, ये सारे नौजवान बाहर चले गए तो इत्थे कौन रहूगा, पंजाब नू कौन सांभूगा। बल्कि भारत के होर खेतरां विचों भी लोग बाहर जाई जा रहे हैं, पर असीं फोकस करन जा रहे हैं पंजाब दे उत्ते। कारण की आ, असीं कहिंदे आ कि ब्रेन ड्रेन हो गया, विदेशी मुल्क कहिंदे ने ये ब्रेन गेन हो गया, क्योंकि जदों उधर एक बंदा चला गया तां उत्थे एक दिमाग ते दो हथ वध गए काम करन लई, ते साडे कोल एक दिमाग ते दो हथ घट गए काम करन लई। वाकई नौजवान पीढ़ी उत्थे चली गई तां फिर इत्थे कौन सांभूगा पंजाब नूं, क्योंकि कोई भी समाज तरक्की करदा नौजवानों के सिर के उत्ते, कोई भी क्रांति आती है नौजवानों के सिर के उत्ते, कोई परिवर्तन आता है नौजवानों के सिर के उत्ते, कोई इकोनमी रिच बनती है नौजवानों के सिर के उत्ते, क्योंकि टैलेंट लैके आते हैं एंटरप्रेन्योर्स, नवे नवे आइडियाज़ लैके आते हैं, तो जो उन्होंने चंगा एक ब्रेक मिलता उस तो बाद रिजल्ट वधिया आते हैं किसी भी सरकार वास्ते। करके विदेशों सरकारां बहुत ज़्यादा खिंच रही ने नौजवानों अपने वल कि आओ स्टडी करो, स्टडी करने तो बाद इत्थे ही सैटल हो जाओ। सो ये सारिया गल्लां साडे जहन च आउंदियां ने। पहलां तां ये पंजाब की किसी किसी घर की कहानी सी कि कोई कोई बंदा बाहर गया, पर हुण तां ये घर घर की कहानी है, हुण तां ये ट्रेंड आ। थां थां दे उत्ते स्कूल खुले हुए ने जो ट्रेनिंग देंदे ने तुसीं बाहर किवें सैट होना, वीज़ा किवें लैणा, ये सब दीआं ट्रेनिंग्स मिलदियां ने। इत्थों तक कि इलैक्शनस जदों होईआं पंजाब सरकार दीआं इस बार 7-8 महीने पहलां, तां अकाली दल ने यह अपने मैनीफेस्टो भी कहा कि असी बाहर जाने दे विच हैल्प करांगे स्टूडेंट्स की, क्योंकि उन्होंने ट्रेंड देख के ये ऑप्शन दे दी, ये लालच दे दिता, ये फ्रीबीज पॉलिटिक्स का एक हिस्सा है कि बाहर जाने दे विच मदद करांगे, जबकि पंजाब सूबे वास्ते कितना खतरनाक है कि बाहर क्यों भेजना इतों के नौजवानों नूं, इत्थे क्यों ना रखा जाए। सो जो रूलिंग पार्टी है वह कह रही है कि पंजाब के अंदर असी रोज़गार के मौके पैदा करांगे, असी नौकरियां दे रहे हैं, इन्नियां नौकरियां पैदा करांगे कि गोरे भी इत्थे आके पंजाब दे विच नौकरी करनगे। चलो ये तो हुई नौकरियां दी गल, उस तो इलावा होर बड़े हालात ने, नशियां दी गल करो, गैंगस्टर दी गल करो, और कई बार असी देखते हाँ कि पुलिस वालों जिद्दां दी कार्रवाई अत्याचार इहनूं कही जांदी है, आम जनता इहनूं अत्याचार ही कहिंदी है, हालांकि पुलिस कहिंदी है कि असी अपनी ड्यूटी करदे हाँ, क्योंकि हुण असी देखिया कि जलंधर दे विच एक कलोनी तोड़ी गई। सो उहदे जो भी राजनीतिक पक्ष रहे होन, जो भी कानूनी पक्ष रहे होन, जो भी संविधानिक पक्ष रहे होन, उहदे उत्ते चर्चा हो सकती है, उहदे उत्ते बहस हो सकती है, पर फिलहाल जो लोग इहनूं देख रहे ने कि असी मिन्नतां करदे रहे पुलिस वालियां दीआं कि ना तोड़ो ना तोड़ो, पर उन्होंने कलोनी तोड़ दित्ती। सो एक तस्वीर भी वायरल हुई कि एक बजुर्ग आदमी अपने कपड़े लैके अपना समान लैके जा रहा, तो कुछ पुलिस मुलाजम उत्थे खड़े ने हस रहे ने, ये तस्वीर बहुत वायरल हुई। खैर पुलिस नूं ड्यूटी करनी पैंदी है, जो उत्तों ऑर्डरस आउंदे ने वह भी मजबूर होंदे ने, वह भी इंसान ने, दिलों कुछ रहम होएगा, पर उपरों वो ऑर्डरस पूरे करने पैंदे ने। सो ये तमाम गल्लां इन्हां उत्ते चर्चा हो सकती है, बहस हो सकती है, क्योंकि डेमोक्रेसी है, लोकतंत्र है, हर चीज़ संवाद मंगती है, हर चीज़ बहस मंगती है, हर चीज़ चर्चा मंगती है। सो ये भी हालात ने पंजाब दे। सो सरकार वालों भी जो नीतियां अपनाई जांदियां ने लोग उन्हां तो बहुते खुश नहीं है, और लोग ये भी कहते हैं कि जो ये राजनेता ने एक किस तरह की खेड़ खेडते हैं राजनीति अपनी कायम करने वास्ते, सरकारी खजाने के उत्ते बिल्कुल इन्हां दा कब्जा हुंदा है, अपनियां सारियां जरूरतां पूरियां कर लैंदे ने, पर सरकार जदों देण दा वेला आउंदा है आम जनता नूं तां उदों सरकार दा पीपा खाली हुंदा है, खजाने दा पीपा खाली हुंदा है, उदों कुछ भी नहीं बचता। ये सारियां तमाम गल्लां हुंदियां ने। सो ये सारियां तमाम गल्लां, ये सारे हालात देखते हुए लोग अपने बच्चों नूं यही कहिंदे ने पुत्तर तू विदेश जा, बिटिया नूं कहिंदे ने तू भी विदेश जाणा, उत्थे तेरा विआह कर दिंदे आ। सो ये सारे हालात पैदा हो रहे ने, इहदे बारे चर्चा करांगे कि वाकई ये ट्रेंड आ, कि वाकई ये जरूरत है, कि वाकई ये हालात इन्ने माड़े हो चुके ने, फिर ये रंगला पंजाब किवें माणा है, मान साहब ने ये रंगले पंजाब का जिहड़ा सुपना है ये किवें मानना है मान साहब ने। सो इस बारे गलबात करांगे, स्टूडियोज़ दे विच साडे नाल मौजूद ने पवनदीप शर्मा पोलिटिकल एनालिस्ट, वेलकम टू द शो पवन जी। धन्यवाद संजीव जी, और पंजाब मेल यूएसए टीवी दे तमाम व्यूअर्स नूं मेरी प्यार भरी सत श्री अकाल। सो एक चीज़ मैं स्टार्ट करांगा, क्योंकि हजे ताज़ा ताज़ा घटना वापरी, उस तो बाद आपां आउंदे आ जो प्रवास हो रहा है, ये जिहड़ा तुसीं देखदे हो एक जलंधर दे विच कलोनी तोड़ी गई और एक वीडियो वायरल हुई, एक फोटोग्राफ वायरल हुई, पुलिस मुलाजम हंस रहे ने, एक बुढ़ा आदमी अपने कंबल अपने समान लैके लंघ रहा। सो ये
ਸਮਾਜ ਦੇ ਮੂੰਹ ਦੇ ਉੱਤੇ ਕਰਾਰਾ ਥੱਪੜ ਲੱਗਦਾ ਮੈਨੂੰ ਤੇ। ਦੇਖੋ ਇਹ ਅੱਜ ਦੇ ਸਿਨੈਰੀਓ ਦੇ ਵਿੱਚ ਬਹੁਤ ਹੀ ਇੰਪੋਰਟੈਂਟ ਇੱਕ ਵਿਸ਼ਾ ਹੈਗਾ ਜਿਹਦੇ ਤਹਿਤ ਜਿਹੜੀ ਪੰਜਾਬ ਦੇ ਵਿੱਚ ਗਵਰਨਮੈਂਟ ਹੈਗੀ ਆ ਉਹ ਜਿਹੜੀ ਇਲੀਗਲ ਐਨਕਰੋਚਮੈਂਟਸ ਹੋਈਆਂ, ਇਲੀਗਲ ਕਾਲੋਨੀਆਂ ਬਣੀਆਂ, ਇਲੀਗਲ ਘਰ ਬਣੇ, ਮਕਾਨ ਬਣੇ ਜਾਂ ਇਲੀਗਲ ਕਿਸੇ ਵੀ ਤਰ੍ਹਾਂ ਦੀ ਕੋਈ ਬਿਲਡਿੰਗ ਉਸਾਰੀ ਜਾਂਦੀ ਆ, ਉਹਦੇ ਤਹਿਤ ਜਦੋਂ ਕੋਰਟਸ ਦੇ ਵੱਲੋਂ ਕੋਈ ਨਿਰਦੇਸ਼ ਜਾਰੀ ਹੁੰਦੇ ਨੇ ਉਹਨੂੰ ਢਾਉਣ ਦੇ, ਢਹਿ ਢੇਰੀ ਕਰਨ ਦੇ ਜਾਂ ਲੋਕਾਂ ਨੂੰ ਫਿਰ ਮੁੜ ਵਸੇਬਾ ਉਹਨਾਂ ਦਾ ਬਣਾਉਣ ਦੇ, ਇਹ ਸਾਰੀਆਂ ਗੱਲਾਂ ਨੂੰ ਇੰਪਲੀਮੈਂਟ ਕਰਨ ਵਾਸਤੇ ਸਰਕਾਰ ਦੇ ਸਾਰੇ ਸ਼ਾਸਨ ਔਰ ਪ੍ਰਸ਼ਾਸਨ ਜਿਹੜੇ ਆ ਉਹ ਪੱਬਾਂ ਭਾਰ ਹੋ ਜਾਂਦੇ ਆ। ਅਸੀਂ ਜਲੰਧਰ ਦੇ ਮਾਮਲੇ ਦੇ ਵਿੱਚ ਵੇਖੀਏ ਕਿ ਉਹਦੇ ਆਸ ਪਾਸ ਦੇ ਇਲਾਕੇ ਦੇ ਵਿੱਚ ਇੱਕ ਇੱਦਾਂ ਦੀ ਘਟਨਾ ਵਾਪਰੀ ਜਿੱਥੇ ਬਹੁਤ ਸਾਰੇ ਲੋਕਾਂ ਨੂੰ ਬੇਘਰ ਕਰ ਦਿੱਤਾ ਗਿਆ, ਉਹਨਾਂ ਦੇ ਘਰਾਂ ਨੂੰ ਤੋੜ ਦਿੱਤਾ ਗਿਆ, ਜਿਹਦੇ ਵਿੱਚ ਹਾਈ ਕੋਰਟ ਵੱਲੋਂ ਡਾਇਰੈਕਸ਼ਨ ਦੱਸੀਆਂ ਜਾ ਰਹੀਆਂ, ਕੋਰਟਸ ਵੱਲੋਂ ਵੱਖ ਵੱਖ ਸਮੇਂ ਦੇ ਵਿੱਚ ਡਾਇਰੈਕਸ਼ਨ ਦਿੱਤੀਆਂ ਗਈਆਂ ਸੀ ਕਿ ਇਹਨਾਂ ਨੂੰ ਤੋੜਿਆ ਜਾਵੇ, ਇਲੀਗਲ ਤਰੀਕੇ ਦੇ ਨਾਲ ਬਣਿਆ ਜਾਂ ਇਹਨਾਂ ਦੇ ਵਿੱਚ ਕਮੀਆਂ ਖਾਮੀਆਂ ਨੇ। ਪਰ ਇੱਥੇ ਮੈਂ ਆਪ ਜੀ ਨੂੰ ਦੱਸ ਦਵਾਂ ਕਿ ਪਤਾ ਨੀ ਕੀ ਗੱਲ ਹੈਗਾ ਕਿ ਜਿਹੜਾ ਕਾਨੂੰਨ ਆ ਉਹ ਅਮੀਰ ਔਰ ਗਰੀਬ ਵਾਸਤੇ ਕਿਉਂ ਵੱਖਰਾ ਹੈ ਸਾਡੇ ਦੇਸ਼ ਦੇ ਵਿੱਚ। ਪੂਰੇ ਪੰਜਾਬ ਦੇ ਵਿੱਚ ਅਸੀਂ ਦੇਖ ਸਕਦੇ ਹਾਂ ਬਹੁਤ ਵੱਡੇ ਵੱਡੇ ਲੀਡਰਸ ਜਿਹੜੇ ਹੈਗੇ ਆ ਉਹਨਾਂ ਦੇ ਉੱਤੇ ਇਲੀਗਲ ਐਨਕਰੋਚਮੈਂਟਸ ਦੇ ਦਾਅਵੇ ਜਿਹੜੇ ਲੋਕਾਂ ਵੱਲੋਂ ਕੀਤੇ ਜਾਂਦੇ ਆ, ਪੇਸ਼ ਸਾਡੇ ਸਾਹਮਣੇ ਗੱਲਾਂ ਆ ਰਹੀਆਂ। ਔਰ ਹੋਰ ਕਈ ਵੱਡੀਆਂ ਯੂਨੀਵਰਸਿਟੀਜ਼ ਉਹਨਾਂ ਵੱਲੋਂ ਕਈ ਏਕੜ ਜ਼ਮੀਨ ਜਿਹੜੀ ਆ ਉਹ ਕਬਜ਼ੇ ਦੇ ਹੇਠ ਹੈਗੀ ਆ ਦੱਸੀ ਜਾ ਰਹੀ ਆ, ਜਿਹੜੇ ਕਿ ਪੰਜਾਬ ਵਿੱਚ ਇੱਕ ਰਾਜ ਸਭਾ ਮੈਂਬਰ ਵੀ ਨੇ ਉਹਨਾਂ ਦੇ ਕਾਲਜ ਯੂਨੀਵਰਸਿਟੀ ਵੱਲੋਂ ਵੀ ਇੱਦਾਂ ਦੀ ਜ਼ਮੀਨ ਦਾ ਜਿਹੜਾ ਮਾਮਲਾ ਉਛਲ ਕੇ ਸਾਹਮਣੇ ਆ ਰਿਹਾ। ਪਰ ਦੇਖੋ ਤਾਕਤਵਰ ਅੱਗੇ ਕੋਈ ਵੀ ਨਹੀਂ ਜਾਂਦਾ, ਉਹ ਕਹਿੰਦੇ ਨਾ ਕਿ ਬਿੱਲੀ ਦੇ ਗਲੇ 'ਚ ਕਿੰਨੇ ਜਾ ਕੇ ਟੱਲੀ ਬੰਨਣੀ। ਸੋ ਇਸ ਕਰਕੇ ਗਰੀਬ ਨੂੰ ਤਾਂ ਬੜੀ ਛੇਤੀ ਤੁਰੰਤ ਕਾਰਵਾਈ ਕਰਕੇ ਐਕਸ਼ਨ ਦੇ ਵਿੱਚ ਆ ਜਾਂਦੀ ਹੈ ਸਰਕਾਰ, ਪਰ ਅਮੀਰ ਵਾਸਤੇ ਇਹ ਸਾਰੇ ਕਾਨੂੰਨ ਉਲਟ ਹੈ। ਅੰਮ੍ਰਿਤਸਰ ਦੇ ਵਿੱਚ ਵੀ ਤੁਸੀਂ ਦੇਖ ਲਓ ਕਿ G20 ਸਮਿਟ ਜਿਹੜਾ ਅੱਗੇ 2023 ਦੇ ਵਿੱਚ ਮਾਰਚ 15-17 ਨੂੰ ਪ੍ਰੋਬੇਬਲੀ ਹੋਣਾ, ਉਹਦੇ ਤਹਿਤ ਸ਼ਹਿਰ ਦੇ ਵਿੱਚ ਬਿਊਟੀਫਿਕੇਸ਼ਨ ਦੇ ਕੰਮ ਚੱਲ ਰਹੇ ਆ, ਰੋਡ ਵਾਈਡਨਿੰਗ ਦੇ ਕੰਮ ਚੱਲ ਰਹੇ ਆ, ਸਾਫ਼ ਸਫਾਈ, ਲਾਈਟਿੰਗ, ਪਾਣੀ ਦੇ ਪ੍ਰਬੰਧ, ਸਾਰੀਆਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖ ਕੇ। ਪਰ ਉਜਾੜਿਆ ਕਿੰਨਾ ਨੂੰ ਜਾ ਰਿਹਾ? ਜਿਹੜੇ ਗਰੀਬ ਲੋਕ ਆ, ਜਿਹੜੇ ਰੇਹੜੀ ਫੜੀ ਲਾਉਂਦੇ ਆ, ਜਿਹੜੇ ਛੋਟੇ ਦੁਕਾਨਦਾਰ ਆ, ਉਹਨਾਂ ਦੇ ਸਮਾਨ ਚੱਕ ਚੱਕ ਕੇ ਕਾਰਪੋਰੇਸ਼ਨ ਜਾਂ ਵੱਖ ਵੱਖ ਅਦਾਰੇ ਜਿਹੜੇ ਉਹ ਆਪਣੇ ਸਟੋਰਸ ਦੇ ਵਿੱਚ ਲਈ ਜਾਂਦੇ। ਇੱਕ ਸੰਜੀਵ ਜੀ ਤੁਹਾਨੂੰ ਕੇਸ ਦੱਸ ਦਵਾਂ ਕਿ ਅੰਮ੍ਰਿਤਸਰ ਦੇ ਵਿੱਚ ਰਾਮਬਾਗ ਇਲਾਕੇ ਦੀ ਘਟਨਾ ਹੈਗੀ ਆ ਕਿ ਉਹਦੇ ਵਿੱਚ ਕੁਝ ਦੁਕਾਨਦਾਰਾਂ ਦੇ ਜਿਹੜੇ ਸਾਈਕਲ ਵੇਚਦੇ ਸਨ ਉਹਨਾਂ ਨੇ ਬਾਹਰ ਡਿਸਪਲੇ ਲਈ ਲਾਏ ਸਨ, ਉਹ ਚੱਕ ਕੇ ਸਿਸਟਮ ਲੈ ਗਿਆ ਔਰ ਉਹਨਾਂ ਦੇ ਸਟੋਰ ਦੇ ਵਿੱਚ ਅੱਗ ਲੱਗ ਜਾਂਦੀ ਹੈ ਤੇ ਉਹਨਾਂ ਦੇ ਸਾਈਕਲ ਜਿਹੜੇ ਉਹ ਚੱਕ ਕੇ ਲੈ ਕੇ ਜਾਂਦੇ ਤੇ ਸਾਰੇ ਸੜ ਕੇ ਸਵਾਹ ਹੋ ਜਾਂਦੇ ਆ ਤੇ ਫਿਰ ਉਹ ਦੁਕਾਨਦਾਰ ਰੋਸ ਕਰਦੇ ਆ, ਪਿੱਟਦੇ ਆ, ਰੋਂਦੇ ਆ ਕਿ ਸਾਡੀ ਜਿਹੜੀ ਚੀਜ਼ ਲੈ ਕੇ ਗਏ ਉਹ ਤੇ ਅੱਗ ਦੇ ਨਾਲ ਸੜ ਕੇ ਸਵਾਹ ਵੀ ਹੋ ਗਈ ਤੇ ਸਾਨੂੰ ਕੀ ਮਿਲਿਆ, ਸਾਡਾ ਨੁਕਸਾਨ ਹੋ ਗਿਆ। ਪਰ ਉਸਦੇ ਬਰਾਏ ਸੁਲਟ ਜੇ ਅਸੀਂ ਦੇਖੀਏ, ਉਸਦੇ ਬਰਕਸ ਅਸੀਂ ਦੇਖੀਏ, ਬਹੁਤ ਵੱਡੀਆਂ ਇਲੀਗਲ ਇਨਕਰੋਚਮੈਂਟਸ ਜਿਹੜੀਆਂ ਅਮੀਰ ਲੋਕਾਂ ਨੇ ਕੀਤੀਆਂ, ਪੌਸ਼ ਏਰੀਆਸ ਦੇ ਵਿੱਚ ਲੋਕਾਂ ਨੇ ਗ੍ਰੀਨ ਬੈਲਟਾਂ ਨੂੰ ਆਪਣੇ ਘਰਾਂ ਦੇ ਵਿੱਚ ਹੀ ਰਲਾ ਲਿਆ, ਸੜਕਾਂ ਦੇ ਉੱਤੇ ਵੱਡੇ ਵੱਡੇ ਉਹਨਾਂ ਨੇ ਪੱਕੀ ਇਮਾਰਤਾਂ ਤਾਈ ਬਣਾ ਕੇ ਉਹਨਾਂ ਨੂੰ ਆਪਣੇ ਘਰਾਂ ਦੇ ਵਿੱਚ ਹੀ ਰਲਾ ਲਿਆ ਹੈਗਾ, ਜਿਹੜੀ ਕਰੋੜਾਂ ਰੁਪਏ ਦੀ ਜ਼ਮੀਨ ਬਣਦੀ ਹੈ। ਪਰ ਸਰਕਾਰਾਂ ਨੂੰ ਉਹ ਨਹੀਂ ਦਿਸਦੀਆਂ, ਸਰਕਾਰਾਂ ਨੂੰ ਸਿਰਫ ਗਰੀਬ ਰੇਹੜੀ ਫੜੀ ਜਾਂ ਛੋਟੇ ਦੁਕਾਨਦਾਰ ਹੀ ਦਿਖਦੇ ਆ। ਉਸੇ ਤਹਿਤ ਹੀ ਫਿਰ ਇਹ ਜਿਹਨੇ ਕਹਿੰਦੇ ਨਾ ਕਿ ਵਿਨਾਸ਼ ਕਾਲੇ ਵਿਪਰੀਤ ਬੁੱਧੀ, ਮੈਨੂੰ ਲੱਗਦਾ ਹੈ ਕਿ ਇਹ ਲੀਡਰਾਂ ਦਾ ਜਲਦੀ ਅੰਤ ਵੀ ਹੋਣ ਵਾਲਾ ਆ। ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਤੁਸੀਂ ਦੇਖ ਲਓ ਕੀ ਸਥਿਤੀ ਬਣ ਗਈ, ਪੰਜਾਬ ਦੇ ਵਿੱਚ ਆਏ ਦਿਨ ਖੋਹਮਾਰੀ ਹੋ ਰਹੀ, ਲੁੱਟਾਂ ਖੋਹਾਂ ਹੋ ਰਹੀਆਂ, ਲੋਕਾਂ ਦੇ ਕੰਨ ਤੋੜ ਕੇ ਚੋਰ ਲੈ ਜਾਂਦੇ ਆ, ਵਾਲੀਆਂ ਖੋਹਦੇ ਆ, ਤੇ ਕੋਈ ਸੈਰ ਕਰਨ ਜਾਂਦਾ ਉਹ ਮਹਿਫੂਜ਼ ਨਹੀਂ ਹੈਗਾ, ਉਹਦੇ ਨਾਲ ਲੁੱਟ ਖੋਹ ਜਾਂਦੀ, ਉਹਦੀ ਕੁੱਟਮਾਰ ਕੀਤੀ ਜਾਂਦੀ। ਕਦੇ ਜਲੰਧਰ ਦੇ ਵਿੱਚ ਇੱਕ ਕੱਪੜਾ ਵਪਾਰੀ ਨੂੰ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ, ਉਹਦੇ ਗਨਮੈਨ ਨੂੰ ਵੀ ਮਾਰ ਦਿੱਤਾ ਗਿਆ। ਪੁਲਿਸ ਸਿਕਿਉਰਿਟੀ ਦੇ ਵਿੱਚ ਕਈ ਲੋਕ ਇਹੋ ਜਿਹੇ ਨੇ ਜਿਹਨਾਂ ਨੂੰ ਪਿਛਲੇ ਇੱਕ ਮਹੀਨੇ ਦੇ ਵਿੱਚ ਹੀ ਮਾਰਿਆ ਗਿਆ, ਤੁਸੀਂ ਇੱਥੋਂ ਵੀ ਅੰਦਾਜ਼ਾ ਲਗਾ ਸਕਦੇ ਹੋ। ਫਿਰ ਸਾਰੀਆਂ ਕਾਰਵਾਈਆਂ ਇਹ ਗਰੀਬ ਤੇ ਮਿਡਲ ਕਲਾਸ ਤੇ ਲੋਅਰ ਮਿਡਲ ਕਲਾਸ ਦੇ ਉੱਤੇ ਹੀ ਕਰਦੇ ਆ। ਤੇ ਫਿਰ ਉਸ ਤੋਂ ਬਾਅਦ ਸਭ ਤੋਂ ਵੱਡੀ ਗੱਲ ਇਹ ਸਰਕਾਰ ਦੀ ਕਮੀ ਖਾਮੀ ਇਹ ਰਹਿੰਦੀ ਹੈ ਕਿ ਬੜੇ ਜੋਸ਼ ਦੇ ਵਿੱਚ ਆ ਕੇ ਪਹਿਲਾਂ ਇਹ ਕਾਰਵਾਈ ਕਰਦੇ ਆ ਤੇ ਥੋੜੇ ਘੰਟਿਆਂ ਬਾਅਦ ਹੀ ਵਾਪਸੀ ਜਿਹੜੀ ਆ ਉਸ ਬਿਆਨ ਦੀ ਵਾਪਸੀ ਹੋ ਜਾਂਦੀ ਹੈ। ਫਿਰ ਇਹ ਕਹਿਣ ਲੱਗਦੇ ਨਹੀਂ ਜੀ ਜੇ ਗਲਤੀ ਹੋ ਗਈ ਸਾਡੇ ਕੋਲ, ਫਲਾਣੀ ਗੱਲ ਹੋ ਗਈ, ਅਸੀਂ ਮੁੜ ਇਹਨਾਂ ਦਾ ਵਸੇਬਾ ਵੀ ਕਰਾਂਗੇ। ਸੋ ਇਹ ਸਾਰੀਆਂ ਗੱਲਾਂ ਸਰਕਾਰ ਨੂੰ ਪਹਿਲਾਂ ਹੀ ਵਾਚਣੀਆਂ, ਘੋਕਣੀਆਂ ਚਾਹੀਦੀਆਂ, ਸੋਚਣੀਆਂ ਚਾਹੀਦੀਆਂ ਕਿ ਉਹਨਾਂ ਦੀ ਕਿਤੇ ਵੀ ਏਦਾਂ ਦੇ ਮਾਮਲੇ ਦੇ ਵਿੱਚ ਫਜੀਹਤ ਪਹਿਲਾਂ ਨਾ ਹੋਵੇ। ਕਿਤੇ ਤੁਸੀਂ ਦੇਖ ਲਓ, ਤੁਸੀਂ ਬ੍ਰੇਨ ਡਰੇਨ ਦੀ ਗੱਲ ਕਰ ਰਹੇ ਸੀ ਕਿ ਬੱਚੇ ਵਿਦੇਸ਼ਾਂ ਨੂੰ ਭੱਜ ਰਹੇ ਆ, ਉਹਨਾਂ ਨੇ ਤੇ ਆਟੋਮੈਟਿਕਲੀ ਆਪੇ ਹੀ ਜਾਣਾ ਜਦੋਂ ਇਸਟੈਬਲਿਸ਼ਮੈਂਟਸ ਆਫ ਇੰਡੀਆ ਤੇ ਜਦੋਂ ਪੰਜਾਬ ਦੀ ਜੇ ਖਾਸ ਕਰ ਅਸੀਂ ਗੱਲ ਕਰੀਏ ਜਿਹੜੇ ਇਦਾਰੇ ਨੇ ਉਹਨਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਜਸਟਿਸ ਪ੍ਰਵੇਲ ਹੀ ਨਹੀਂ ਕਰਦਾ, ਕਿਸੇ ਤਰ੍ਹਾਂ ਦੀ ਕੋਈ ਬਰਾਬਰਤਾ ਹੈ ਹੀ ਨਹੀਂ। ਅਮੀਰ ਵਾਸਤੇ ਕਾਨੂੰਨ ਹੋ ਰਿਹਾ, ਗਰੀਬ ਵਾਸਤੇ ਕਾਨੂੰਨ ਹੋ ਰਿਹਾ। ਵਿਦੇਸ਼ਾਂ ਨੂੰ ਇਸ ਕਰਕੇ ਭੱਜਦੇ ਆ ਕਿ ਉਹਨਾਂ ਨੂੰ ਘੱਟੋ ਘੱਟ ਇਹ ਲੱਗਦਾ ਕਿ ਉੱਥੇ ਜਸਟਿਸ ਲੋਕਾਂ ਨੂੰ ਮਿਲਦਾ, ਸਾਰਿਆਂ ਲਈ ਕਾਨੂੰਨ ਬਰਾਬਰ ਆ, ਉੱਥੇ ਜਿਹੜੇ ਕੰਮ ਕਾਰ ਕਰਨ ਦੇ ਮੌਕੇ ਆ ਉਹ ਸਾਰਿਆਂ ਲਈ ਬਰਾਬਰ ਹੈਗੇ ਆ, ਕੋਈ
जात पात की इदा की गल नहीं हैगी, साडे देश नूं साडे सूबे नूं ते जात पात ने ही लै लिया, किसी कौन कि जाति का आ, कौन कि प्रजाति का, कौन किस धर्म के नाल संबंध रखता, किहड़े धर्म के विच आपस के विच पाड़े पाने आ, ये सारिया गल्ला लीडरां दी इस वेले प्रायोरिटी बनिया हुई है। लीडरां नूं ये गल की समझ ही नहीं, वो टर्न ब्लाइंड कर गया। तुसीं देखो किसी पासे चले जाओ पंजाब के शहरां दे विच ट्रैफिक जैम्स हुंदे आ, तुसीं जे जलंधर PAP चौंक च भी चले जाओ तो ट्रैफिक जैम तुहानूं मिलेगा, शहर के अंदरून इलाकों के विच ट्रैफिक जैम तुहानूं मिलेगा, इलीगल इनक्रोचमेंट्स मिलणगियां, लॉ एंड ऑर्डर दे विच वड्डी कमी तुहानूं मिलेगी, इंसाफ लई तरसदे भटकदे लोग तुहानूं मिलणगे, लोग अज ते अपनी जान माल की रक्षा भी नहीं कर पा रहे। सो इस करके जिहड़े लोग इस सिस्टम दे विच घुल मिल नहीं पाउंदे, इस एस्टैबलिशमेंट नूं समझ नहीं पाउंदे, वो फिर बेहतर समझते हैं कि अपने बच्चों आने वाली पीढ़ी को विदेश ना घल देन, ताकि वह घट्टो घट इस पंजाब दे विच जे नशे दे विच वाधा हो रहा तो नशे तो बच सकन, लड़ाई झगड़े तो बच सकन, जे कोई ज्यादा तरक्की करता है तो गैंगवार के अटैक तो बच सकन। मूसेवाला का उदाहरण ला लो, उसने अपने पिंड का नाम रोशन किया, विदेशों नूं छड्ड के पिंड च रहना पसंद किया, अल्टीमेट उहदा रिजल्ट की निकलिया, उहनूं मौत दे घाट उतार दिता गया। जे कोई बहुत ही तरक्की करता है तो उसनों भी खतरा इतने बनया रहा, जे कोई कमाई चंगी करता उस कोलों रंगदारी दी कॉल आउंदी, जे कोई अच्छा सिंगर बन जाता उहदे उत्ते कोई ना कोई खतरा मंडरा रहा, सारी सिक्योरिटी देखो सिंगर्स नूं किन्नी किन्नी सिक्योरिटी है, गिप्पी गरेवाल नूं सिक्योरिटी है, कीरत औलख नूं सिक्योरिटी है, बब्बू मान नूं सिक्योरिटी है, क्यों पंजाब दे विच इदां दा माहौल नहीं बनाया जा सकिया कि ये लोग बिना सुरक्षा तो भी घूम सकते, तो उह सुरक्षा की तैनाती जिहड़ी पुलिस थाणियां दे विच हुंदी लोगों की सेफ्टी सिक्योरिटी दे लई हुंदी, लोगों के काम काज लई हुंदी, अमला घट रहा दिन ब दिन, जिहड़ी पुलिस महकमे दे विच वड्डियां रिटायरमेंट्स आने वाले समय दे विच होणियां, और भगवंत मान दा तुसीं तरीका देखो उन्होंने किड्डा क्रैडिट लेंदे होएगा जी, साडी सरकार हुण हर साल मुलाजमान की भर्ती करिया करेगी, कोई क्यों नहीं दसदे कि ये तो ऑटोमैटिकली करनी पैनी है, वड्डी रिटायरमेंट अमला जिहड़ा लै रहा हो रही है उहदे विच नफरी की कमी आनी है तो बंदे तो भर्ती करने ही पैने, कोई शौक ना कोई वड्डी गल ना नहीं कर रहे, अपनी जरूरत लई कर रहे। और तुसीं अगली भी गल देख लो, नशा इत्थे वध रहा, लॉ एंड ऑर्डर टर्मल इत्थे क्रिएट हो गया, हर तरह का माफिया इत्थे सिर चक रहा, लीडर्स नूं अजे तक पता ही नहीं लग रहा कि बॉर्डर स्टेट जिहड़ी हैगी आ पंजाब उहनूं किधर सोचना सवारना, तो बड़ी वड्डी दूर की गल आ, किस तरह घट्टो घट जो इत्थे सिस्टम हैगा उहनूं बचाउणा ही जिहड़ा इहनां वास्ते मुश्किल हो गया, हर तरह का माफिया इत्थे प्रिवेल कर रहा। गवर्नमेंट इश्तिहार से इश्तिहार तुसीं देखो गुजरात च पहुंचे सी, फिर दूजिया स्टेटा के पहुंचे सी, मैं इसे ही चैनल की टॉक के उत्ते आप जी ने एक पॉइंट जरूर अर्ज किया, शायद पिछली टॉक होगी, मैं कहा कि गुजरात और हिमाचल के इस तरह बिरंग लिफाफे वगू मुड़ के आएंगे, बिल्कुल लोगों का पैसा खराब करेंगे। सो इस करके इन्होंने किया, दौरान पिछले समय के पंजाब सुंदा रहा, इन्हों किसी गल ना वाकफियत नहीं, और पंजाब का यूथ फिर इस करके पेरेंट्स जेड़े आ डर के भय के माहौल के सोचते हैं कि साढ़े बच्चे इतने सुरक्षित नहीं, नशे नाल किते ग्रस्त हो सकते हैं, किते लड़ाई झगड़े दे विच आ सकते हैं, किते उन्हां नूं दफ्तर सरकारी काम काजां दे विच तंग परेशान किया जा सकता, किते स्कूल दे विच प्राइवेट स्कूलों के कॉलेज दे विच फीसां बड़ियां ज्यादा ने, उत्थे भी उन्हां नाल जस्टिस नहीं हुंदा, उस लैवल की क्वालिटी और क्वांटिटी एजुकेशन दे विच नहीं हैगी, ते हर बच्चा ते फिर बहुत ज्यादा कह सकते हैं कि एजुकेटड स्किल्स दे नाल भरपूर नहीं हुंदा, हर बच्चा डॉक्टर नहीं बन सकता, इंजीनियर नहीं बन सकता, सिविल सर्वेंट नहीं बन सकता, तो इस करके फिर उन्होंने विदेश का रुख करना पै रहा, वो सोचते हैं कि जान है तो जहान है, कि साडा बच्चा चलो असी जमीन बेच लीए पैले ही बेच लीए घट्टो घट बहर वो बचा तो रहूगा, बेशक बहर जाना कोई बहुत ही, मैं इस गल की हमेशा ही क्रिटिसाइज करता रहा कि जो सारे ही बहर चले जाएंगे तो उन्होंने बच्चों के पेरेंट्स का इतने की हाल है वह भी लोग आके मुड़ के देख लें। तो इस करके पंजाब वास्ते बड़ी भयानक स्थिति इस वेले बन रही है कि लोगों का लगातार विदेशों रुख करना, लोगों के कारोबार इतने ठप होने, हर तरह महंगाई के वाधा होना, कानून व्यवस्था का टोटल सारिया गलां जिहड़ियां बुनियादी गलां और सधारण गलां ने जिहदे करके इदां दा मामला सामने आ रहा। बिल्कुल सही कह रहे हो, क्योंकि सारा मामला है और फ्यूचर देखना है, अपने टैलेंट नूं कित्थे जाके इस्तेमाल करना है, ये नौजवानों ने देखना है, परिवार ने यह देखना है कि साडे बच्चों का भविख, साडे बच्चों का जीवन सोहना होना चाहिए, क्योंकि मापी हमेशा वधिया जीवन चाहते हैं अपने बच्चों लई, और इत्थे की हालात बने हुए ने, और असी सरकारां दे अंदर भी देखिए अजीब जिहा कबड्डी मैच चलदा पिया, मतलब तुसीं देखो हुण मिनिस्ट्री दे विच किन्हां नूं मिनिस्ट्रियां दित्तियां जा रही ने, कई बार असी देखदे हां कि जिहड़े चुण के आए ने विधायक
ਉਹਨਾਂ ਵਿੱਚ ਜਿਵੇਂ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਇੱਕ ਕਾਬਿਲ ਆਫਿਸਰ ਨੇ, ਉਹਨਾਂ ਕੋਲ ਕੋਈ ਮਿਨਿਸਟਰੀ ਨਹੀਂ, ਕੋਈ ਪੋਰਟਫੋਲੀਓ ਨਹੀਂ, ਘਰ ਬੈਠੇ ਹੋਏ ਨੇ। ਸੋ ਕਈ ਵਾਰ ਅਸੀਂ ਦੇਖਦੇ ਹਾਂ ਕਿ ਮੀਟਿੰਗਸ ਹੋ ਰਹੀਆਂ ਨੇ ਕਿ ਹੁਣ ਸ਼ਫਲ ਹੋਣਾ ਹੈ, ਦਸੰਬਰ ਦੇ ਐਂਡ ਤੱਕ ਮਿਨਿਸਟਰੀ ਦੇ ਵਿੱਚ ਨਵੇਂ ਵਿਭਾਗ ਦਿੱਤੇ ਜਾਣਗੇ, ਕਿਸੇ ਦੀ ਛੁੱਟੀ ਹੋ ਸਕਦੀ ਹੈ, ਕੋਈ ਨਵੇਂ ਮੰਤਰੀ ਆ ਸਕਦੇ ਨੇ। ਸੋ ਇਹ ਇੱਕ ਅਜੀਬ ਜਿਹਾ ਮਾਹੌਲ ਬਣਿਆ ਹੋਇਆ ਕਿ ਸ਼ਾਇਦ ਕੇਜਰੀਵਾਲ ਸਾਹਿਬ ਕਿਸੇ ਕਾਬਿਲ ਬੰਦੇ ਨੂੰ, ਜਾਂ ਕਾਬਿਲ ਮੇਰਾ ਸੈਂਸ ਕਹਿਣ ਦਾ ਇਹ ਹੈ ਕਿ ਜਿਹੜਾ ਉਹਨਾਂ ਤੋਂ ਅੱਗੇ ਸਿਰ ਕੱਢ ਹੋ ਜਾਵੇ, ਜਿਵੇਂ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਦੀ ਆਪਾਂ ਉਦਾਹਰਣ ਲਈਏ, ਹੋ ਸਕਦਾ ਕਿ ਉਹ ਜ਼ਿਆਦਾ ਐਕਸਪੀਰੀਅੰਸ ਨੇ, ਉਹਨਾਂ ਕੋਲ ਜ਼ਿਆਦਾ ਹੈ, ਅਤੇ ਬਾਕੀਆਂ ਨੂੰ ਉਹ ਮਤਲਬ ਭਾਰੂ ਪੈ ਸਕਦੇ ਨੇ ਗੌਰਮੈਂਟ ਦੇ ਅੰਦਰ ਜਦੋਂ ਕਿਸੇ ਮਿਨਿਸਟਰੀ ਵਿੱਚ ਹੋਣਗੇ। ਉਹਨਾਂ ਵੱਲੋਂ ਬਹੁਤ ਹਦਾਇਤਾਂ ਹੋ ਸਕਦੀਆਂ ਨੇ, ਉਹਨਾਂ ਵੱਲੋਂ ਬਹੁਤ ਐਡਵਾਈਜ਼ ਹੋ ਸਕਦੀ ਹੈ, ਕਿਉਂਕਿ ਉਹਨਾਂ ਦਾ ਐਕਸਪੀਰੀਅੰਸ ਹੈ, ਉਹਨਾਂ ਕੋਲ ਕੋਈ ਮਹਿਕਮਾ ਹੀ ਨਹੀਂ ਹੈ। ਸੋ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਸਰਕਾਰ 'ਚ ਚੱਲਦੀਆਂ ਪਈਆਂ, ਪਰਟੀਕੁਲਰਲੀ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਨੂੰ ਆਪਾਂ ਡਿਸਕਸ ਕਰਨਾ ਚਾਹੀਏ, ਤਾਂ ਹੋਰ ਵੀ ਕਈ ਹੋਣਗੇ, ਤੁਸੀਂ ਕੀ ਸਮਝਦੇ ਹੋ, ਇਹ ਇਹ ਫੈਸਲੇ ਸਹੀ ਨੇ? ਦੇਖੋ, ਇੱਕ ਬੜੀ ਪੁਰਾਣੀ ਕਹਾਵਤ ਹੈਗੀ ਅੰਗਰੇਜ਼ੀ ਦੀ, ਉਹਦੇ ਵਿੱਚ ਕਹਿੰਦੇ ਆ ਕਿੰਗ ਲਵਜ਼ ਦੀ ਕੰਪਨੀ ਆਫ ਫੂਲਸ। ਰਾਜਾ ਹਮੇਸ਼ਾ ਹੀ ਚਾਹੁੰਦਾ ਕਿ ਮੇਰੇ ਆਲੇ ਦੁਆਲੇ ਮੂਰਖ ਹੀ ਬੰਦੇ ਇਕੱਠੇ ਹੋਣ, ਹਰ ਬੰਦਾ ਹਾਂ 'ਚ ਹਾਂ ਮਿਲਾਈ ਜਾਵੇ, ਉਹ ਕਵੇ ਗ੍ਰੇਟ ਜੀ, ਵਾਹ ਜੀ ਵਾਹ ਜੀ। ਇਸੇ ਤਹਿਤ ਹੀ ਪੰਜਾਬ ਦੀ ਗਵਰਨਮੈਂਟ ਅਰਵਿੰਦ ਕੇਜਰੀਵਾਲ ਵੀ ਚੱਲੇ ਨੇ ਉਸੇ ਟਰੈਕ ਦੇ ਉੱਤੇ। ਜਿਹੜੇ ਲੋਕ ਕਲਾਕਾਰ ਨੇ, ਜਿਹੜੇ ਲੋਕ 10 ਪੜ੍ਹੇ ਨੇ, 12 ਪੜ੍ਹੇ ਨੇ, ਉਹਨਾਂ ਨੂੰ ਮੰਤਰਾਲੇ ਦਿੱਤੇ ਜਾ ਸਕਦੇ ਆ। ਇੱਕ ਲੋਅਰ ਰੈਂਕ ਦੇ ਅਧਿਕਾਰੀ ਨੂੰ ਮੰਤਰਾਲਾ ਜਿਹੜਾ ਉਹ ਦਿੱਤਾ ਜਾ ਸਕਦਾ, ਪਰ ਉਹਨਾਂ ਦੀ ਹੀ ਗਵਰਨਮੈਂਟ ਦੇ ਵਿੱਚ ਇੱਕ ਐਸਾ MLA ਜਿਹੜਾ ਪੂਰਵ IPS ਅਧਿਕਾਰੀ ਰਿਹਾ, ਜਿਹੜਾ ਇੱਕ MBA ਹੈ, ਜਿਹੜਾ ਇੱਕ ਲਾਇਰ ਹੈ, ਜਿਹਨੇ ਬਹੁਤ ਸਾਰੀ PhDs ਕੀਤੀਆਂ ਨੇ, ਬਹੁਤ ਹੀ ਇੰਟਲੈਕਚੁਅਲ ਬੈਂਟ ਆਫ ਮਾਇੰਡ ਵਾਲਾ ਵਿਅਕਤੀ ਹੈ, ਜਿਹੜਾ ਵੱਡੀ ਵੱਡੀ ਪੰਜਾਬ ਦੀ ਜਿਹੜੀ ਇਨਕੁਆਇਰੀਸ ਦੇ ਵਿੱਚ ਸ਼ਾਮਿਲ ਰਿਹਾ, ਚਾਹੇ ਬੇਅਦਬੀ ਦਾ ਮਾਮਲਾ ਹੋਵੇ, ਉਹਦੇ ਵਿੱਚ ਉਹਨਾਂ ਨੇ ਆਪਣੇ ਵੱਡੇ ਵਿਚਾਰ ਕੇ ਬਰਗਾੜੀ ਗੋਲੀਕਾਂਡ ਦੇ ਵਿੱਚ ਇਨਵੈਸਟੀਗੇਸ਼ਨ ਕੀਤੀਆਂ, ਕੋਰਟ ਦੇ ਵਿੱਚ ਜ਼ੋਰ ਲਾ ਕੇ ਟ੍ਰਾਇਲ ਕੀਤਾ ਜਾਵੇ, ਉਹਨਾਂ ਨੂੰ ਸਰਕਾਰ ਨੇ ਭੁਣਾ ਕੇ ਉਹਨਾਂ ਦਾ ਫਾਇਦਾ ਲੈ ਕੇ ਇਲੈਕਸ਼ਨ ਦੇ ਵਿੱਚ ਉਹਨਾਂ ਨੂੰ ਅੱਗੇ ਕਰਕੇ ਅਪਫਰੰਟ ਕਰਕੇ ਵੋਟਾਂ ਲਈਆਂ, ਸਰਕਾਰ ਬਣਾਈ, ਪਰ ਜਿਉਂ ਹੀ ਸਰਕਾਰ ਬਣ ਗਈ ਤੇ ਇਹਨਾਂ ਦੀ ਨੀਅਤ ਬਦਨੀਅਤ ਹੋ ਗਈ। ਤੁਸੀਂ ਦੇਖੋ, ਕੁੰਵਰ ਵਿਜੇ ਪ੍ਰਤਾਪ ਸਿੰਘ ਇੱਕ ਅਜਿਹੇ ਅਧਿਕਾਰੀ ਰਹੇ ਨੇ ਕਿ ਜਿਸ ਸਮੇਂ ਦੇ ਵਿੱਚ ਉਹ SSP ਅੰਮ੍ਰਿਤਸਰ ਸੀਗੇ, ਉਦੋਂ ਕ੍ਰਾਈਮ ਦਾ ਰੇਸ਼ੋ ਬਹੁਤ ਘੱਟ ਗਿਆ ਸੀ ਜੀ। ਲੋਕ ਜਿਹੜੇ ਆ ਜੁਰਮ ਕਰਨ ਤੋਂ ਪਹਿਲਾਂ 10 ਵਾਰ ਸੋਚਦੇ ਸੀ। ਉਹਦੇ ਵਿੱਚ ਉਹਨਾਂ ਦਾ ਜਿਹੜਾ ਨਜ਼ਰ ਨੁਕਤਾ ਇਹ ਸੀਗਾ ਕਿ ਉਹਨਾਂ ਨੇ ਕਿਸੇ ਨੂੰ ਨਜਾਇਜ਼ ਹਰਾਸ ਨਹੀਂ ਕੀਤਾ। ਅੱਜ ਦੇ ਸਮੇਂ ਦੇ ਵਿੱਚ ਜਦੋਂ ਕ੍ਰਾਈਮ ਕੰਟਰੋਲ ਦੀ ਗੱਲ ਹੁੰਦੀ ਹੈ, ਉਹਦੇ ਵਿੱਚ ਹਮੇਸ਼ਾ ਹੀ ਲੀਡਰਸ ਕਹਿੰਦੇ ਜੀ ਇਹਨੂੰ ਫੜ ਲਓ, ਉਹਨੂੰ ਫੜ ਲਓ। ਫਿਰ 84 ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਹੀ ਹੁੰਦਾ ਗਿਆ ਕਿ ਨਜਾਇਜ਼ ਬਹੁਤ ਸਾਰੇ ਲੋਕ ਤੰਗ ਪਰੇਸ਼ਾਨ ਹੋਏ, ਮਾਰਿਆ ਵੀ ਗਿਆ, ਲੋਕਾਂ ਨੂੰ ਵੱਡੇ ਕੇਸਾਂ 'ਚ ਫਸਾਇਆ ਵੀ ਗਿਆ। ਪਰ ਕੁੰਵਰ ਵਿਜੇ ਪ੍ਰਤਾਪ ਸਿੰਘ ਦਾ ਇੱਕ ਕਾਰਕਰਦਗੀ ਇਸ ਟੈਨਿਓਰ ਦੇ ਵਿੱਚ ਇੱਦਾਂ ਦੀ ਰਹੀ ਕਿ ਉਹਨਾਂ ਨੇ ਜਿੱਥੇ ਦੋਸ਼ੀਆਂ ਤੇ ਸਖ਼ਤ ਐਕਸ਼ਨ ਲਏ, ਪਰ ਉਹਨਾਂ ਦੇ ਪਰਿਵਾਰਾਂ ਦੇ ਨਾਲ ਉਹ ਕਹਿ ਸਕਦੇ ਹਾਂ ਸਲਾਹ ਵੀ ਕੀਤੀ, ਉਹਨਾਂ ਨੂੰ ਦੱਸਿਆ ਵੀ ਕਿ ਇਹਨਾਂ ਨੂੰ ਮੁੜ ਕਿਸ ਤਰ੍ਹਾਂ ਮੁੱਖ ਧਾਰਾ ਦੇ ਵਿੱਚ ਲਿਆ ਜਾ ਸਕਦਾ। ਇਸ ਕਰਕੇ ਉਹ ਪਿਛਲੇ ਸਮੇਂ ਦੇ ਵਿੱਚ ਸਾਰੇ ਹੀ ਪੰਜਾਬ ਵਾਸੀਆਂ ਦੇ ਇੱਕ ਫੇਵਰੇਟ ਅਫੀਸ਼ੀਅਲ ਸੀਗੇ, ਪਰ ਇਸ ਸਮੇਂ ਉਹਨਾਂ ਦੀ ਕਿਸੇ ਤਰ੍ਹਾਂ ਦੀ ਸੇਵਾਵਾਂ ਨਾ ਲੈਣੀਆਂ ਸਰਕਾਰ ਵੱਲੋਂ, ਇਹ ਵਾਕਈ ਦੱਸਦਾ ਕਿ ਕਿਤੇ ਨਾ ਕਿਤੇ ਇਹਨਾਂ ਲੋਕਾਂ ਦਾ ਇਨਫੀਰੀਅਰਟੀ ਕੰਪਲੈਕਸ ਹੈਗਾ। ਉਹਨਾਂ ਨੇ ਕਈ ਵਾਰ ਆਪਣੀ ਗੱਲ ਦੇ ਵਿੱਚ ਗੱਲ ਕੀਤੀ ਆ, ਇੰਟਰਵਿਊ ਦੇ ਦੌਰਾਨ ਵੀ ਉਹਨਾਂ ਨੇ ਉੱਥੇ ਬਰਗਾੜੀ ਵੀ ਗਏ ਸੀਗੇ, ਉੱਥੇ ਵੀ ਗੱਲ ਕੀਤੀ ਕਿ ਮੇਰੇ ਤੋਂ ਅੱਜ ਤੱਕ ਕਿਸੇ ਨੇ ਕੋਈ ਸਲਾਹ ਨਹੀਂ ਲਈ, ਕੋਈ ਮੇਰੇ ਕੋਲੋਂ ਗੱਲ ਪੁੱਛੀ ਨਹੀਂ ਗਈ, ਕਿਸੇ ਤਰ੍ਹਾਂ ਦੀ ਸ਼ਮੂਲੀਅਤ ਮੇਰੀ ਨਾਲ ਰੱਖੀ ਨਹੀਂ ਗਈ। ਔਰ ਉੱਥੇ ਵਿਧਾਨ ਸਭਾ ਦੇ ਸਪੀਕਰ ਸੰਧਵਾ ਸਾਹਿਬ ਜਾ ਕੇ ਕਹਿੰਦੇ ਆ ਕਿ ਅਸੀਂ ਕੀ ਲੈਣਾ ਇਹੋ ਜਿਹੀਆਂ ਸਰਕਾਰਾਂ ਤੋਂ, ਜੇ ਮਹੀਨੇ 'ਚ ਅਸੀਂ ਇਨਸਾਫ਼ ਨਾ ਦੇ ਪਾਏ ਤੇ ਅਸੀਂ ਤੇ ਫਿਰ ਇੱਥੋਂ ਅਸਤੀਫਾ ਦੇ ਦੇਣਾ, ਗੁਰੂ ਦੇ ਨਾਲ ਆ ਕੇ ਬੈਠ ਜਾਣਾ। ਅੱਜ ਉਹਨਾਂ ਦੀ ਜ਼ੁਬਾਨ ਕਿੱਥੇ ਗਈ, ਅੱਜ ਉਹਨਾਂ ਦੇ ਉਹ ਬਿਆਨ ਕਿੱਥੇ ਗਏ? ਤੁਸੀਂ ਇੱਥੋਂ ਸੰਜੀਵ ਜੀ ਸਾਰੀਆਂ ਹੀ ਗੱਲਾਂ ਸਮਝ ਸਕਦੇ ਹੋ ਕਿ ਜਿਹੜਾ ਵਿਚਾਰਾ ਇੱਕ IPS ਅਧਿਕਾਰੀ ਲੰਮੇ ਸਮੇਂ ਤੋਂ ਰੌਲਾ ਪਾ ਕੇ ਲੋਕਾਂ ਨੂੰ ਜਗਾ ਰਿਹਾ, ਲੋਕਾਂ ਨੂੰ ਕਹਿ ਰਿਹਾ ਕਿ ਲੋਕਾਂ ਨੂੰ ਇਨਸਾਫ਼ ਮਿਲੇ, ਸਾਡੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਵੀ ਇਨਸਾਫ਼ ਮਿਲੇ, ਉਹਨਾਂ ਦੀ ਸਾਰੀ ਜੋ ਲੋਕ ਇਹਦੇ ਵਿੱਚ ਦੋਸ਼ੀ ਪਾਏ ਗਏ ਆ ਉਹਨਾਂ ਦੇ ਰਿਪੋਰਟਸ ਦੇ ਆਧਾਰ ਦੇ ਉੱਤੇ ਉਹਨਾਂ ਦੇ ਉੱਤੇ ਤੁਰੰਤ ਕਾਰਵਾਈ ਹੋਵੇ, ਔਰ ਸੱਚ ਦਾ ਸੱਚ ਜਿਹੜਾ ਲੋਕਾਂ ਦੇ ਸਾਹਮਣੇ ਲਿਆਂਦਾ ਜਾਵੇ। ਪਰ ਕਿਉਂ ਨਹੀਂ, ਕੀ ਇਹਨਾਂ ਦੀ ਇੰਟੈਂਸ਼ਨ ਹੈ, ਕਿੱਥੇ ਮੈਲਾਫਾਈਡ ਇਹਨਾਂ ਦੀ ਸੋਚ ਹੈਗੀ ਆ, ਕਿੱਥੇ ਕੀ ਕਾਰਨ ਆ? ਤੁਸੀਂ ਦੇਖੋ, ਪਿਛਲੇ ਸਮੇਂ ਦੇ ਵਿੱਚ ਕੁੱਝ ਲੀਡਰਸ ਨੇ ਉਹਨਾਂ ਨੇ ਜੇਲ੍ਹ ਦੇ ਵਿੱਚ ਭੇਜਿਆ, ਜਦੋਂ ਜੇਲ੍ਹ ਦੇ ਵਿੱਚ ਭੇਜਦੇ ਆ ਉਸ ਤੋਂ ਬਾਅਦ ਕੋਰਟ ਦੇ ਵਿੱਚ ਕੋਈ ਸਬੂਤ ਹੀ ਨਹੀਂ ਰੱਖਦੇ, ਕਿਸੇ ਤਰ੍ਹਾਂ ਦੀ ਕੰਸਟੋਡੀਅਲ ਇੰਟੈਰੋਗੇਸ਼ਨ ਇਹ ਮੰਗਦੇ ਹੀ ਨਹੀਂ, ਤੇ ਫਿਰ ਉਹਨਾਂ ਨੂੰ ਜ਼ਮਾਨਤ ਮਿਲਦੀ ਹੈ। ਇਹ ਕੀ ਕਾਰਨ ਹੈਗਾ? ਇੱਥੋਂ ਕਿਤੇ ਨਾ ਕਿਤੇ ਸਾਨੂੰ ਸਮਝ ਆਉਂਦਾ ਕਿ ਦਾਲ ਦੇ ਵਿੱਚ ਕੁੱਝ ਨਾ ਕੁੱਝ ਕਾਲਾ ਹੈਗਾ। ਫਿਰ ਲੀਡਰ ਉੱਥੇ ਰਾਹੇ ਪੈ ਜਾਂਦੇ ਆ ਜਿੱਥੇ ਪੁਰਾਣੀਆਂ ਸਰਕਾਰਾਂ ਪਈਆਂ ਸੀ, ਜਿੰਨਾ ਕਰਕੇ ਲੋਕਾਂ ਨੇ ਇਹਨਾਂ ਨੂੰ ਬਦਲਿਆ ਸੀ, ਲੋਕਾਂ ਨੇ ਮਨ ਬਣਾਇਆ ਸੀ ਕਿ ਅਸੀਂ ਇਸ ਵਾਰ ਨਵੇਂ ਲੋਕਾਂ ਨੂੰ ਵੋਟ ਪਾਉਣੀ ਆ, ਬਦਲਾਅ ਲਿਆਉਣਾ। ਪਰ ਤੁਸੀਂ ਦੇਖੋ, ਇਹਨਾਂ ਨੇ ਸੇਮ ਟਰੈਕ ਹੀ ਫੜ ਲਿਆ, ਉਹੀ ਅਧਿਕਾਰੀ ਵਾਪਸ ਉੱਥੇ ਲੱਗ ਰਹੇ, ਉਹੀ ਦੂਸਰੀ ਪਾਰਟੀਆਂ ਦੇ ਲੋਕਾਂ ਨੂੰ ਆਪਣੇ 'ਚ ਸ਼ਾਮਿਲ ਕਰਾ ਕੇ
ਕਾਰਪੋਰੇਸ਼ਨ ਦੀਆਂ ਚੋਣਾਂ ਵੀ ਲੜਾਉਣ ਨੂੰ ਤਿਆਰ ਕਰ ਰਹੇ, ਕਾਂਗਰਸੀ ਜਾਂ ਅਕਾਲੀ ਦਲ ਦੇ ਲੋਕਾਂ ਨੂੰ ਫਿਰ ਆਪਣੇ ਵਿੱਚ ਲਿਆ ਰਹੇ, ਤੇ ਫਿਰ ਜੇ ਉਹੀ ਜਿਹੜੇ ਗ੍ਰਾਸ ਰੂਟ ਲੈਵਲ ਤੇ ਪਾਰਸ਼ਦ ਲੈਵਲ ਦੀਆਂ ਚੋਣਾਂ ਜਿੱਤ ਕੇ ਲੋਕਾਂ 'ਚ ਜਾਣਗੇ ਤੇ ਫਿਰ ਸਟਰਕਚਰ ਤੇ ਫਿਰ ਉਹੀ ਬਣਿਆ, ਚੇਂਜ ਤੇ ਕੋਈ ਵੀ ਨਹੀਂ ਆਇਆ। ਐਗਜੈਕਟਲੀ। ਇਸ ਕਰਕੇ ਸੰਜੀਵ ਜੀ ਇਹ ਬੜੀ ਇੰਪੋਰਟੈਂਟ ਗੱਲ ਹੈਗੀ ਆ, ਇਹਨਾਂ ਦੀ ਮਨਸ਼ਾ ਦੇ ਵਿੱਚ ਕਿਤੇ ਨਾ ਕਿਤੇ ਮੈਨੂੰ ਕੋਈ ਕਮੀ ਨਜ਼ਰ ਆ ਰਹੀ ਹੈ। ਤੁਸੀਂ ਦੇਖੋ ਆ ਰਾਘਵ ਚੱਡਾ ਨੇ ਬਿਆਨ ਕੀਤਾ ਆਪਣੇ ਆਪ ਨੂੰ ਬੜਾ ਪੰਜਾਬੀ ਦੱਸਣ ਲਈ ਕਿ ਕਰਤਾਰਪੁਰ ਸਾਹਿਬ ਕੋਰੀਡੋਰ ਤੇ ਫੀਸ ਮਾਫ਼ ਹੋਣੀ ਚਾਹੀਦੀ ਹੈ, ਯੇ ਹੈ ਵੋ ਹੈ। ਉਹ ਤੁਸੀਂ ਇਹ ਦੱਸੋ ਜੇ ਮੇਰੀ ਰਾਏ ਪੁੱਛਦੇ ਹੋ ਨਿੱਜੀ ਤੌਰ ਦੇ ਉੱਤੇ ਤੇ ਇਹ ਸਰਕਾਰ ਫਿਰ ਆਪ ਕਿਉਂ ਨਾ ਦੇ ਦੇ, ਜਿਹੜਾ ਵੀ ਬੰਦਾ ਜਾਵੇ ਉਹਦੇ ਖਾਤੇ ਦੇ ਵਿੱਚ ਭੇਜ ਦੇਣ ਜਿਹੜੀ ਫੀਸ ਲੱਗਦੀ ਹੈ, ਸਰਕਾਰ ਜੇ ਏਡੀ ਏਡੀ ਇਹਨਾਂ ਨੂੰ ਕਾਹਲੀ ਹੈ ਤੇ ਖੁਦ ਦੇ ਦੇਣ। ਹੁਣ ਜਿਹੜੀ ਉੱਥੇ ਅਸੀਂ ਫੀਸ ਪੇ ਕਰਦੇ ਹਾਂ ਇਨ ਡਾਲਰਸ ਕਨਵਰਟ ਕਰਕੇ ਪੇ ਕਰਦੇ ਹਾਂ, ਉੱਥੇ ਜਿਹੜੀਆਂ ਸਰਵਿਸਿਜ਼ ਸਾਨੂੰ ਮਿਲਦੀਆਂ ਆ ਬੜੇ ਅੱਛੇ ਲੈਵਲ ਦੀਆਂ, ਬੱਸਾਂ ਮਿਲਦੀਆਂ ਨੇ ਬਹੁਤ ਆਦਰ ਸਤਿਕਾਰ ਦੇ ਨਾਲ, ਸਾਨੂੰ ਉੱਥੇ ਲਿਜਾਇਆ ਜਾਂਦਾ, ਅੱਗੋਂ ਟਰੈਵਲ ਕਰਾ ਕੇ ਲਿਜਾਇਆ ਜਾਂਦਾ, ਉਹ ਸਾਰੇ ਖਰਚੇ ਦੇ ਵਿੱਚ ਇਹ ਫੀਸ ਤਾਂ ਬੜੀ ਮਾਮੂਲੀ ਹੈ, ਪਰ ਜੇ ਇਹ ਕਿਸੇ ਨੂੰ ਚੁੱਭਦੀ ਹੈ ਤੇ ਸਰਕਾਰ ਆਪ ਕਿਉਂ ਨਹੀਂ ਦੇ ਦਿੰਦੀ? ਜੇ ਫਰਸੇ ਕੋਈ 100 ਬੰਦੇ ਦਾ ਜੱਥਾ ਜਾ ਰਿਹਾ ਤੇ ਸਰਕਾਰ ਅੱਜ ਅਨਾਊਂਸ ਕਰੇ ਕਿ ਜਿਹੜਾ ਵੀ 100 ਬੰਦਾ ਜਾਏਗਾ ਉਹਦੀ ਜੇ 1500 ਰੁਪਏ ਫੀਸ ਲੱਗਦੀ ਇੱਕ ਬੰਦੇ ਦੀ ਤੇ ਅਸੀਂ ਸਰਕਾਰ ਦੇਵੇਗੀ, ਇਹ ਤੇ ਬੜੀ ਮਾਮੂਲੀ ਗੱਲ ਹੈ। ਪਰ ਹਰ ਵੇਲੇ ਸਿਰਫ ਆਪਣੇ ਆਪ ਨੂੰ ਲੋਕ ਤੈਸ਼ੀ ਦੱਸਣਾ, ਔਨ ਗਰਾਊਂਡ ਕੋਈ ਵੀ ਕੰਮ ਨਾ ਕਰਨਾ, ਲੋਕਾਂ ਨੂੰ ਮੂਰਖ ਬਣਾਉਣਾ, ਬਿਆਨ ਬਹਾਦੁਰ ਬਣ ਕੇ ਬਿਆਨਬਾਜ਼ੀਆਂ ਦੇਣੀਆਂ, ਅਖਬਾਰੀ ਇਸ਼ਤਿਹਾਰ ਦੇਣੇ, ਫਿਰ ਬਿਜਲੀ ਫ੍ਰੀ ਕਰਤੀ, ਅੱਜ 1800 ਕਰੋੜ ਰੁਪਏ ਦੇ ਖਸਾਰੇ ਦੇ ਵਿੱਚ PSPACL ਜਿਹੜਾ ਚੱਲ ਰਿਹਾ, ਫਿਰ ਇੱਦਾਂ ਆ ਕੇ ਤੇ ਫਿਰ ਪਬਲਿਕ ਅਦਾਰੇ ਬੰਦ ਹੀ ਹੋਣੇ ਆ। Exactly. ਦੇਖੋ ਨਾ ਜਦੋਂ ਕੁੰਵਰ ਵਿਜੇ ਪ੍ਰਤਾਪ ਚੁਣੇ ਗਏ ਨੇ, ਜਦੋਂ ਇਹਨਾਂ ਦੇ ਸਾਥੀ ਬਣੇ ਨੇ ਆਮ ਆਦਮੀ ਪਾਰਟੀ ਦੇ ਵਿੱਚ, ਤੇ ਕੇਜਰੀਵਾਲ ਜੀ ਕੀ ਕਹਿ ਰਹੇ ਨੇ, ਮੇਰਾ ਆਫਿਸਰ ਭਾਈ, ਹੁਣ ਅੱਜ ਕਿੱਥੇ ਹੈ ਮੇਰਾ ਆਫਿਸਰ ਭਾਈ, ਉਹਨੂੰ ਪੁੱਛਦੇ ਵੀ ਨਹੀਂ, ਉਹ ਖੁਦ ਕਹਿ ਰਹੇ ਨੇ ਮੇਰੀ ਸਲਾਹ ਵੀ ਨਹੀਂ ਲੈਂਦੇ ਕਿ ਮੇਰਾ ਐਕਸਪੀਰੀਅੰਸ ਤਾਂ ਪੁੱਛੋ, ਬਿਕੋਜ਼ ਇਟ ਇਜ਼ ਆਲ ਅਬਾਊਟ ਅ ਟੀਮ ਵਰਕ। ਤੁਸੀਂ ਟੀਮ ਹੀ ਨਹੀਂ ਬਣਾਉਂਦੇ ਪਏ ਹੋ, ਕਾਬਿਲ ਬੰਦਿਆਂ ਨੂੰ ਤੁਸੀਂ ਘਰ ਬਿਠਾਇਆ ਹੋਇਆ, ਇਹ ਕਿੱਦਾਂ ਦੀ ਵਿਜਾਰਤ ਚਲਾ ਰਹੇ ਹੋ? ਔਰ ਮੈਂ ਇਸੇ ਚੀਜ਼ ਨੂੰ ਦੇਖਣਾ ਚਾਹੁੰਦਾ, ਕਿਉਂਕਿ ਸਾਹਮਣੇ ਸਟੂਡੈਂਟਸ ਨੇ ਜਿਹੜੇ ਬਾਹਰ ਜਾ ਰਹੇ ਨੇ, ਤਾਂ ਉਹਨਾਂ ਦੇ ਨੁਕਤਾ ਨਜ਼ਰ ਤੋਂ ਮੈਂ ਦੇਖਣਾ ਚਾਹੁੰਦਾ ਕਿ ਇਹ ਜਿਹੜੇ ਲੀਡਰ ਸਾਹਿਬਾਨ ਪੂਰੇ ਦੇਸ਼ ਨੂੰ ਚਲਾ ਰਹੇ ਨੇ, ਇਹ ਕਿਸ ਸੋਚ ਦੇ ਨਾਲ ਪੂਰੇ ਦੇਸ਼ ਨੂੰ ਚਲਾ ਰਹੇ ਨੇ? ਪਵਨ ਜੀ ਦੇਖੋ, ਪੰਜਾਬ ਦੀ ਜੇ ਅਸੀਂ ਸਪੈਸ਼ਲੀ ਗੱਲ ਕਰੀਏ, ਦੇਖੋ ਕਈ ਜਗ੍ਹਾ ਹੁਣ ਤੁਸੀਂ ਚੰਡੀਗੜ੍ਹ ਦੇ ਕੁਛ ਏਰੀਆ ਹੈਗੇ ਜਿੱਥੇ IT ਹਬਸ ਬਣੀਆਂ, ਤੁਸੀਂ ਪੰਜਾਬ ਦੇ ਲੀਡਰਾਂ ਦਾ ਵਿਜ਼ਨ ਦੇਖ ਲਓ, ਜੇ ਟਰਾਂਸਪੋਰਟ ਦੇ ਮਾਮਲੇ ਆ ਤੇ ਕਿੰਨੀ ਇਹਦੇ ਵਿੱਚ ਇਲੀਗਲ ਟਰਾਂਸਪੋਰਟ ਹੈਗੀ। ਲੋਕਾਂ ਨੂੰ ਕਿਸੇ ਇੱਕ ਪਰਟੀਕੁਲਰ ਸਿਟੀ ਦੀ ਗੱਲ ਕਰ ਲਈਏ, ਜੇ ਮੰਨ ਲਓ ਫਰਸੇ ਅਸੀਂ ਜਲੰਧਰ ਦੀ ਗੱਲ ਕਰੀਏ, ਅੰਮ੍ਰਿਤਸਰ ਦੀ ਗੱਲ ਕਰੀਏ, ਹੋਰ ਮਹੱਤਵਪੂਰਨ ਸ਼ਹਿਰ ਜਿਹੜੇ ਉਹਨਾਂ ਦੀ ਗੱਲ ਕਰੀਏ, ਇਹਨਾਂ 'ਚ ਕਿਤੇ ਵੀ ਐਂਡ ਟੂ ਐਂਡ ਪਬਲਿਕ ਟਰਾਂਸਪੋਰਟ ਇਹਨਾਂ ਨੇ ਨਹੀਂ ਦਿੱਤੀ। ਲੋਕ ਫਿਰ ਆਟੋਜ਼ ਲੈਂਦੇ ਆ, ਲੋਕ ਫਿਰ ਹੋਰ ਸਿਸਟਮ ਦੇਖਦੇ ਆ, ਟੈਕਸੀਜ਼ ਕਰਦੇ ਆ, ਮਹਿੰਗੇ ਖਰਚੇ ਕਰਦੇ, ਕਿ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਬਣਦੀ, ਕਿ ਸਰਕਾਰ ਲੀਡਰਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ ਕਿ ਉਹ ਐਂਟੀਸਪੇਟ ਕਰਨ ਕਿ ਅੱਜ ਜੇ ਸ਼ਹਿਰਾਂ ਦੇ ਵਿੱਚ ਇਹ ਤਾਦਾਦ ਹੈ, ਇਹ ਪਾਪੂਲੇਸ਼ਨ ਆ, ਇਹ ਗਰੋਥ ਹੈ ਵਹੀਕਲਸ ਦੇ ਵਿੱਚ, ਇਹ ਗਰੋਥ ਹੈ ਕੰਸਟਰਕਸ਼ਨ ਦੇ ਵਿੱਚ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਸ਼ਹਿਰਾਂ ਦਾ ਹਾਲ ਕੀ ਹੋਊਗਾ, ਇਹ ਕਿਹਦੀ ਜ਼ਿੰਮੇਵਾਰੀ ਬਣਦੀ ਹੈ, ਇਹ ਕਿਹਦੀ ਨਜ਼ਰ ਦੇ ਵਿੱਚ ਗੱਲ ਹੋਣੀ ਚਾਹੀਦੀ ਹੈ? ਉਸ ਤੋਂ ਬਾਅਦ ਇੰਪਲੀਮੈਂਟ ਉਹਨਾਂ ਨੂੰ ਅਫਸਰਾਂ ਨੇ ਕਰਾਉਣਾ। ਫਿਰ ਇਸ ਕਰਕੇ ਪੰਜਾਬ ਦੇ ਜਿਹੜੇ ਲੀਡਰ ਆ, ਉਹਨਾਂ ਨੇ ਕਦੀ ਇਹੋ ਜਿਹੀਆਂ ਗੱਲਾਂ ਨੂੰ ਸਿੰਸੀਅਰਲੀ ਬੜੀ ਲਿਆ ਹੀ ਨਹੀਂ, ਐਫਰਟਸ ਹੀ ਨਹੀਂ ਕੀਤੇ ਕਿ ਲੋਕਾਂ ਨੂੰ ਫ੍ਰੀ ਪਬਲਿਕ ਟਰਾਂਸਪੋਰਟ ਮਿਲ ਸਕੇ, ਸਸਤੀ ਟਰਾਂਸਪੋਰਟ ਮਿਲ ਸਕੇ, ਲੋਕ ਆਰਾਮ ਨਾਲ ਸਫ਼ਰ ਕਰ ਸਕਣ, ਸੜਕਾਂ ਦੇ ਉੱਤੇ ਰਸ਼ ਘੱਟ ਜੇ, ਰਸਤੇ ਵਧੇਰੇ ਬਣਾਏ ਜਾਣ, ਇਹ ਨਾ ਹੋਵੇ ਕਿ ਇੱਕ VIP ਲੰਘਦਾ ਉਹ ਰੂਟ ਬੰਦ ਹੋ ਜਾਂਦਾ, ਜਾਮ ਤੇ ਜਾਮ ਲੱਗ ਜਾਂਦੇ, ਤੁਸੀਂ ਰਸਤਾ ਕੋਈ ਨਹੀਂ ਦੇ ਸਕੇ, ਅਲੱਗ ਤੋਂ ਅਲੱਗ ਐਂਡ ਟੂ ਐਂਡ ਟਰਾਂਸਪੋਰਟ ਨਹੀਂ ਦੇ ਸਕੇ, ਪੰਜਾਬ ਦੇ ਵਿੱਚ ਸਸਤੀ ਐਜੂਕੇਸ਼ਨ ਮੁਹੱਈਆ ਨਹੀਂ ਕਰਾ ਸਕੇ। ਜੇ ਕਰਾਈ ਆ ਸਰਕਾਰੀ ਸਕੂਲਾਂ ਦੇ ਵਿੱਚ ਮਿਡ ਡੇ ਮੀਲ ਸਕੀਮ ਵੀ ਹੈਗੀ ਆ, ਉਹਦੇ ਵਿੱਚ ਬੱਚਿਆਂ ਕੋਲੋਂ ਹੀ ਕੰਮ ਕਰਾ ਲਿਆ ਜਾਂਦਾ, ਉਸ ਤਰ੍ਹਾਂ ਦੇ ਕੁਆਲੀਫਾਈਡ ਟੀਚਰਸ ਹੀ ਨਹੀਂ ਹੈਗੇ, ਹਰ ਜਗ੍ਹਾ ਧਰਨੇ ਪ੍ਰਦਰਸ਼ਨ, ਅੱਜ ਵੀ ਤੇ ਟੋਲ ਟੈਕਸਿਸ ਦੇ ਉੱਤੇ ਕਿਸਾਨਾਂ ਵੱਲੋਂ ਪ੍ਰਦਰਸ਼ਨ ਲਾਏ ਗਏ। ਐਗਜੈਕਟਲੀ। ਤੁਸੀਂ ਇਹ ਦੇਖੋ ਕਿ ਜਦੋਂ ਹੁਣ ਗੁਜਰਾਤ ਦੇ ਵਿੱਚ ਚੋਣਾਂ ਹੋ ਗਈਆਂ ਨੇ ਤੇ ਉੱਥੋਂ ਜਿਹੜੇ 3 ਵਿਧਾਇਕ ਜਿੱਤੇ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਪੰਜਾਬ ਬੁਲਾ ਲਿਆ, ਕਿਉਂਕਿ ਇਹਨਾਂ ਨੂੰ ਡਰ ਪੈ ਗਿਆ ਕਿ ਉੱਥੇ BJP ਦੀ ਗਵਰਨਮੈਂਟ ਹੈ, ਕਿਤੇ ਇਹ ਸਾਡੇ 3 ਵਿਧਾਇਕ ਉੱਧਰ ਨਾ ਤੁਰ ਪੈਣ, ਪਾਲਾ ਨਾ ਬਦਲ ਲੈਣ, ਆਮ ਆਦਮੀ ਪਾਰਟੀ ਛੱਡ ਕੇ ਕਿਤੇ BJP 'ਚ ਨਾ ਚਲੇ ਜਾਣ। ਮੈਂ ਇਸੇ ਚੀਜ਼ ਨੂੰ ਸਮਝਦਾ ਪਿਆ ਸੀ ਤੁਹਾਡੇ ਕੋਲੋਂ ਕਿ ਜੋ ਇਹ ਸੋਚਿਆ ਨੇ। ਹਾਂਜੀ, 5 ਵਿਧਾਇਕ ਜਿਹੜੇ ਆ ਜੇ ਉੱਥੋਂ ਜਿੱਤੇ, ਤੇ 6 ਵਿਧਾਇਕਾਂ ਵਿੱਚੋਂ ਜੇ 5 ਜਿਹੜੇ ਆ ਉਹ BJP ਦੇ ਨਾਲ ਆਲਰੇਡੀ ਚਲੇ ਗਏ ਆ, ਸੋ ਇਸ ਕਰਕੇ ਇਹਨਾਂ ਨੂੰ ਬਹੁਤ ਸਾਰੀਆਂ ਇੱਦਾਂ ਦੀਆਂ ਚੀਜ਼ਾਂ, ਦਿੱਲੀ ਦੇ ਵਿੱਚ ਵੀ ਅਜੇ ਜ਼ੋਰ ਅਜ਼ਮਾਇਸ਼ ਹੋਣੀ ਹੈ ਕਿ ਮੇਅਰ ਕਿਸ ਪਾਰਟੀ ਦਾ ਬਣਨਾ, ਜਿਨ੍ਹਾਂ ਨੇ ਕੁਝ ਨੇ ਆਮ ਪਾਰਟੀ ਦੀ ਸਮਰਥਨ ਕੀਤਾ ਸੀ ਉਹ ਵਾਪਸ ਕਾਂਗਰਸ ਦੇ ਵਿੱਚ ਚਲੇ ਗਏ। ਫਿਰ ਤੁਸੀਂ ਦੇਖੋ 128
182 ਵਿੱਚੋਂ 128 ਸੀਟਾਂ ਉੱਤੇ ਆਮ ਆਦਮੀ ਪਾਰਟੀ ਦੀ ਗੁਜਰਾਤ ਵਿੱਚ ਜ਼ਮਾਨਤ ਜ਼ਬਤ ਹੋਈ ਹੈ ਔਰ 67 ਸੀਟਾਂ ਦੇ ਉੱਤੇ ਹਿਮਾਚਲ ਦੇ ਵਿੱਚੋਂ ਜ਼ਮਾਨਤ ਜ਼ਬਤ ਹੋਈ ਔਰ ਬਹੁਤ ਸਾਰੀਆਂ ਦਿੱਲੀ ਕਾਰਪੋਰੇਸ਼ਨ ਦੀ ਜੇ ਅਸੀਂ ਗੱਲ ਕਰੀਏ ਤੇ ਬਹੁਤ ਸਾਰੀਆਂ ਮਨੀਸ਼ ਸਿਸੋਦੀਆ ਦੀ ਵਾਰਡਸ ਦੇ ਉੱਤੇ ਉਹ ਆਪਣੇ ਇਲਾਕੇ ਦੇ ਵਿੱਚ ਕੌਂਸਲਰ ਦੀ ਸੀਟਾਂ ਨਹੀਂ ਪਹੁੰਚਾ ਸਕੇ ਸੋ ਇਸ ਕਰਕੇ ਦਿੱਲੀ ਦੇ ਵਿੱਚ ਵੀ ਵੱਡੇ ਲੀਡਰ ਆਪਣੇ ਕਿਲੇ ਨੂੰ ਉਸ ਤਰੀਕੇ ਨਾਲ ਬਚਾ ਨਹੀਂ ਸਕੇ ਪਰ ਫ੍ਰੀ ਵਾਈਜ਼ ਦਾ ਕਲਚਰ ਤਿਆਰ ਕਰ ਦੇਣਾ ਲੋਕਾਂ ਨੂੰ ਕਹਿਣਾ ਤੁਹਾਨੂੰ ਆਹ ਪਾਲਿਸੀ ਦੇਵਾਂਗੇ ਦੇਖੋ ਵਨ ਓਲਡ ਪੈਨਸ਼ਨ ਸਕੀਮ ਦੀ ਗੱਲ ਕੀਤੀ ਸਾਡੀ ਸਰਕਾਰ ਆਇਆ ਕਰੇਗੀ ਉਹ ਕਰੇਗੀ ਉੱਥੋਂ ਇਲੈਕਸ਼ਨ ਹਾਰੇ ਤੇ ਦੁਬਾਰਾ ਕੇਂਦਰ ਕੋਲੋਂ ਇਹਨਾਂ ਨੇ ਹੈਲਪ ਮੰਗੀ ਤੇ ਕੇਂਦਰ ਨੇ ਮਨਾ ਕੀਤਾ ਤੇ ਨਾਲ ਹੀ ਕਹਿਣਾ ਸ਼ੁਰੂ ਕਰ ਦਿੱਤਾ ਕਿ ਜੀ ਸਾਨੂੰ ਕੇਂਦਰ ਸਰਕਾਰ ਸਹਿਯੋਗ ਨਹੀਂ ਕਰ ਰਹੀ ਤੇ ਫਿਰ ਉਹਨਾਂ ਦੀ ਗੱਲ ਵੀ ਠੀਕ ਹੈ ਉਹ ਅਗਲੇ ਕਹਿੰਦੇ ਕਿ ਜਦੋਂ ਤੁਸੀਂ ਫ੍ਰੀ ਬਾਈਸ ਦਾ ਐਲਾਨ ਕਰਦੇ ਹੋ ਉਦੋਂ ਤੁਸੀਂ ਥੱਲੇ ਲਿਖ ਕੇ ਦਿੰਦੇ ਹੋ ਕਿ ਕੇਂਦਰ ਸਰਕਾਰ ਸਾਨੂੰ ਦੇਵੇਗੀ ਤੇ ਫਿਰ ਹੀ ਅਸੀਂ ਦੇਵਾਂਗੇ ਉਦੋਂ ਤੁਸੀਂ ਕਹਿੰਦੇ ਹੋ ਅਸੀਂ ਆਪਣੇ ਲੈਵਲ ਤੇ ਕਰ ਲਾਂਗੇ ਇਹੋ ਗੱਲ ਕਹਿੰਦੇ ਫ੍ਰੀ ਬਿਜਲੀ ਦੇਵਾਂਗੇ ਜਿੰਨਾ ਰੈਵਨਿਊ ਅਸੀਂ ਤੇ ਇਲੀਗਲ ਕੰਮਾਂ ਨੂੰ ਰੋਕ ਕੇ ਉੱਥੋਂ ਇਕੱਠਾ ਕਰ ਲੈਣਾ ਇਹ ਦੱਸਣ ਕਿ ਅੱਜ ਪੰਜਾਬ ਦਾ ਖਸਾਰਾ ਵਿੱਤੀ ਖਸਾਰਾ ਘਾਟਾ ਕਿੰਨਾ ਹੈ ਇਹ ਦੱਸਣ ਕਿ ਬਿਜਲੀ ਬੋਰਡ ਵਰਗੇ ਅਦਾਰੇ ਕਿੰਨੇ ਵੱਡੇ ਘਾਟੇ 'ਚ ਚੱਲ ਰਹੇ ਇਹ ਦੱਸਣ ਕਿ ਪੁਲਿਸ ਸਿਸਟਮ ਜਿਹੜਾ ਲੋਕਾਂ ਦੀ ਸੁਰੱਖਿਆ ਵਾਸਤੇ ਬਣਿਆ ਉਹਨਾਂ ਕੋਲ ਸਟੇਸ਼ਨਰੀ ਨਹੀਂ ਹੁੰਦੀ ਉਹਨਾਂ ਕੋਲ ਅੱਛੇ ਵਹੀਕਲਸ ਨਹੀਂ ਹੁੰਦੇ ਕਈ ਵਾਰੀ ਤਾਂ ਡਿਸਕਾਰਡਡ ਵੈਪਨ ਉਹਨਾਂ ਕੋਲ ਹੁੰਦੇ ਆ ਕਈਆਂ ਕੋਲ ਤਾਂ ਟ੍ਰੇਨਿੰਗ ਹੀ ਹੈ ਨਹੀਂ ਉਹ ਕਿਸੇ ਵੀ ਤਰ੍ਹਾਂ ਦੇ ਉੱਤੇ ਕੈਪੇਬਿਲਿਟੀ ਨਹੀਂ ਰੱਖਦੇ ਸਮਰੱਥਾ ਨਹੀਂ ਰੱਖਦੇ ਕਿ ਉਹ ਕਿਸੇ ਲੋਕਾਂ ਨੂੰ ਬਚਾ ਸਕਣ ਕਿਸੇ ਅਟੈਕ ਤੋਂ ਕਿਸੇ ਹਮਲੇ ਤੋਂ ਆਪਣੀਆਂ ਦੀਵਾਰਾਂ ਥਾਣਿਆਂ ਦੀ ਉੱਚੀਆਂ ਕਰ ਲਈਆਂ ਆਪ ਲੁੱਕਦੇ ਫਿਰਦੇ ਤੁਸੀਂ ਇਹ ਵੀ ਦੇਖ ਲਓ ਕਿ ਮੂਸੇਵਾਲਾ ਮਰਡਰ ਮਾਮਲੇ ਦੇ ਵਿੱਚ ਗੈਂਗਸਟਰ ਗੋਲਡੀ ਬਰਾੜ ਨੂੰ ਅਮਰੀਕਾ ਦੇ ਵਿੱਚ ਡਿਟੇਨ ਕਰਨ ਦਾ ਬਿਆਨ ਭਗਵੰਤ ਸਿੰਘ ਮਾਨ ਹੋਣਾ ਨੇ ਦਿੱਤਾ ਸੀ ਉਸ ਤੋਂ ਬਾਅਦ ਅੱਜ ਉਹਨਾਂ ਦੀ ਰਾਏ ਕੀ ਉਸ ਮਾਮਲੇ ਦੇ ਵਿੱਚ ਅੱਜ DGP ਕੱਲ੍ਹ ਉਹਨਾਂ ਨੂੰ ਪ੍ਰੈਸ ਕਾਨਫਰੰਸ ਦੇ ਵਿੱਚ ਪੁੱਛਿਆ ਗਿਆ ਕਿ ਗੋਲਡੀ ਬਰਾੜ ਬਾਰੇ ਅੱਜ ਤੁਸੀਂ ਅੱਜ ਦੇ ਹਾਲਾਤਾਂ ਦੇ ਕੀ ਕਹੋਗੇ ਉਹ ਕਹਿੰਦੇ ਨੋ ਕਮੈਂਟਸ ਜਦਕਿ ਇੱਕ ਨਿੱਜੀ ਚੈਨਲ ਦੇ ਉੱਤੇ ਗੋਲਡੀ ਬਰਾੜ ਐਂਡ ਪਾਰਟੀ ਜਿਹੜੀ ਆ ਉਹ ਖੁਦ ਫੋਨ ਕਰਕੇ ਦੱਸ ਰਹੀ ਆ ਕਿ ਸਾਨੂੰ ਕੋਈ ਡਿਟੇਨ ਨਹੀਂ ਕੀਤਾ ਗਿਆ ਕੋਈ ਫੜਿਆ ਨਹੀਂ ਗਿਆ ਹੁਣ ਪੰਜਾਬ ਦੀ ਇੰਟੈਲੀਜੈਂਸ ਸਰਵਿਸਿਸ ਦਾ ਕੀ ਹਾਲਾਤ ਹੈ ਤੁਸੀਂ ਆਪ ਦੇਖ ਲਓ DGP ਲੈਵਲ ਦੇ ਅਧਿਕਾਰੀਆਂ ਨੂੰ ਆਪਣੇ ਬਿਆਨਾਂ ਤੋਂ ਪੁੱਠੇ ਪੈਰੀ ਮੁੜਨਾ ਪੈਂਦਾ ਮੁੱਖ ਮੰਤਰੀ ਗੁਜਰਾਤ 'ਚ ਜਾ ਕੇ ਬਿਆਨ ਦਿੰਦੇ ਕਿ ਅਸੀਂ ਤੇ ਫਲਾਣੇ ਗੈਂਗਸਟਰ ਫੜ ਲਏ ਮੇਰੀ ਤੇ ਗੱਲ ਸਮਝ ਤੋਂ ਇਸ ਵੇਲੇ ਬਾਹਰ ਹੀ ਹੈ ਕਿ ਇਹਨਾਂ ਦੀ ਸੋਚ ਇਸ ਵੇਲੇ ਕੀ ਲੋਕਾਂ ਨੂੰ ਦਰਸਾ ਰਹੇ ਆ ਕਿਸੇ ਵੀ ਪਾਸਿਓਂ ਆਮ ਆਦਮੀ ਪਾਰਟੀ ਜਿਹੜੀ ਆ ਲੋਕਾਂ ਨੂੰ ਔਨ ਗਰਾਊਂਡ ਕਿਸੇ ਵੀ ਤਰ੍ਹਾਂ ਦਾ ਕੋਈ ਫਾਇਦਾ ਸਪੋਰਟ ਕਿਸੇ ਵੀ ਤਰ੍ਹਾਂ ਦਾ ਕੋਈ ਖਾਸ ਸਹੂਲਤ ਮੁਹੱਈਆ ਨਹੀਂ ਕਰਾ ਪਾ ਰਹੀ ਇਸੇ ਤਹਿਤ ਜਿੱਥੋਂ ਗੱਲ ਸ਼ੁਰੂ ਹੋਈ ਸੀ ਲੋਕ ਇਹ ਗੱਲਾਂ ਨੂੰ ਸਮਝ ਗਏ ਜਿਹੜਾ ਕਹਿੰਦੇ ਸੀ ਕਿ ਵਿਦੇਸ਼ਾਂ 'ਚ ਲੋਕ ਆ ਕੇ ਨੌਕਰੀ ਕਰਨਗੇ ਪਰ ਇਹਨਾਂ ਨੇ ਉਲਟਾ ਹੀ ਕਰਕੇ ਦਿਖਾ ਦਿੱਤਾ ਲੋਕ ਜਿਹੜੇ ਇੱਥੇ ਰਹਿਣਾ ਚਾਹੁੰਦੇ ਸੀ ਉਹ ਵੀ ਅੱਜ ਭੱਜਣ ਦਾ ਮਨ ਬਣਾ ਰਹੇ ਆ ਉਹ ਦੂਸਰੇ ਦੇਸ਼ਾਂ ਵਿੱਚ ਜਾ ਕੇ ਐਗਜ਼ੈਕਟਲੀ ਇੱਕ ਚੀਜ਼ ਹੋਰ ਹੈ ਪਵਨ ਜੀ ਕਿ ਆਪਾਂ ਦੇਖਦੇ ਹਾਂ ਕਿ ਜੋ ਸਾਡੇ CM ਨੇ ਤੇ ਜਿਹੜੇ ਸਾਡੇ ਗਵਰਨਰ ਨੇ ਪੰਜਾਬ ਦੇ ਉਹਨਾਂ ਦੇ ਵੀ ਰਿਲੇਸ਼ਨਸ ਆਪਾਂ ਦੇਖਦੇ ਹਾਂ ਕਿ ਜੋ ਮੀਡੀਆ ਦੇ ਵਿੱਚ ਨਿਊਜ਼ ਆਉਂਦੀਆਂ ਨੇ ਕੰਫਰਟੇਬਲ ਨਹੀਂ ਔਰ ਜਦੋਂ ਦੋ ਵਾਰੀ ਰਾਸ਼ਟਰਪਤੀ ਸਾਹਿਬ ਆ ਸਾਡੀ ਆਏ ਨੇ ਚੰਡੀਗੜ੍ਹ ਉਹ ਦੋਵੇਂ ਵਾਰੀ CM ਮਾਨ ਉਹਨਾਂ ਦੇ ਕੋਲ ਨਹੀਂ ਗਏ ਉਹਨਾਂ ਨੂੰ ਮਿਲਣ ਵਾਸਤੇ ਨਹੀਂ ਗਏ ਜਦਕਿ ਇਹ ਪ੍ਰੋਟੋਕੋਲ ਹੈ ਕਿ ਉਹਨਾਂ ਨੂੰ ਮਿਲਣਾ ਚਾਹੀਦਾ ਇਹ ਆਪਣੀਆਂ ਇਲੈਕਸ਼ਨਸ ਦੇ ਵਿੱਚ ਰੁੱਝੇ ਹੋਏ ਨੇ ਕਦੀ ਗੁਜਰਾਤ ਅਤੇ ਕਦੀ ਹਿਮਾਚਲ ਔਰ ਭਾਰਤ ਦੇ ਫਸਟ ਸਿਟੀਜ਼ਨ ਆਏ ਨੇ ਰਾਸ਼ਟਰਪਤੀ ਚੰਡੀਗੜ੍ਹ ਦੇ ਵਿੱਚ ਉਹਨਾਂ ਨੂੰ ਮਿਲਣ ਵਾਸਤੇ ਨਹੀਂ ਜਾਂਦੇ ਇਹ ਵੀ ਇੱਕ ਚੀਜ਼ ਸਹੀ ਨਹੀਂ ਲੱਗਦੀ ਇਹ ਵੀ ਮਾਹਿਰ ਕਾਫੀ ਜ਼ਿਆਦਾ ਇਸ ਨੂੰ ਡਿਸਕਸ ਕਰਦੇ ਨੇ ਆਪਾਂ ਇੱਕ ਸਾਰੀ ਚੀਜ਼ ਲੈ ਕੇ ਚੱਲੀਏ ਤੁਸੀਂ ਵਿੱਚ ਜ਼ਿਕਰ ਕੀਤਾ ਕੇਂਦਰ ਸਰਕਾਰ ਦਾ ਕੇਂਦਰ ਸਰਕਾਰ BJP ਦੀ ਗੌਰਮੈਂਟ ਹੈ ਔਰ ਅਸੀਂ ਅਕਸਰ ਇਹ ਗੱਲ ਦੇਖਦੇ ਹਾਂ ਕਿ ਜਿੱਥੇ ਜਿੱਥੇ BJP ਦੀਆਂ ਸਰਕਾਰਾਂ ਨੇ ਜਿਹੜੇ ਜਿਹੜੇ ਸੂਬਿਆਂ ਦੇ ਵਿੱਚ ਉਹਨਾਂ ਨੂੰ ਖਾਸ ਤਵੱਜੋ ਦਿੰਦੀ ਹੈ ਸੈਂਟਰ ਗੌਰਮੈਂਟ ਅਤੇ ਜਿੱਥੇ ਮਤਲਬ ਉਹਨਾਂ ਨੂੰ ਕਹਿੰਦੀ ਹੈ ਕਿ ਡਬਲ ਇੰਜਨ ਦਾ ਕੰਮ ਚੱਲਦਾ ਪਿਆ ਡਬਲ ਇੰਜਨ ਸਰਕਾਰ ਹੈ ਪਰ ਜਿੱਥੇ ਜਿੱਥੇ BJP ਦੀ ਸਰਕਾਰ ਨਹੀਂ ਹੈ ਜਿਵੇਂ ਪੰਜਾਬ ਦੇ ਵਿੱਚ ਨਹੀਂ ਹੈ ਤਾਂ ਇੱਥੇ ਜਿੱਥੇ ਜਿੱਥੇ ਵੀ ਸੂਬਿਆਂ ਦੇ ਵਿੱਚ BJP ਦੀ ਸਰਕਾਰ ਨਹੀਂ ਹੈ ਉੱਥੇ BJP ਸਹਿਯੋਗ ਨਹੀਂ ਕਰਦੀ ਸੂਬਾ ਦੀਆਂ ਸਰਕਾਰਾਂ ਨਾਲ ਉਹਨਾਂ ਸੂਬਿਆਂ ਦੇ ਨਾਲ ਔਰ ਜਿਵੇਂ ਪੰਜਾਬ ਦਾ ਵੀ ਅਸੀਂ ਦੇਖਦੇ ਹਾਂ ਕਿ ਮਾਹਿਰ ਮੰਨਦੇ ਨੇ ਕਿ ਸਹਿਯੋਗ ਨਹੀਂ ਮਿਲਦਾ ਕੇਂਦਰ ਵੱਲੋਂ ਇਹ ਵਾਕਈ ਵਿਤਕਰਾ ਕੀਤਾ ਜਾਂਦਾ BJP ਗੌਰਮੈਂਟ ਵੱਲੋਂ ਜੋ ਸੈਂਟਰ 'ਚ ਬੈਠੀ ਹੈ ਕਿ ਜਿੱਥੇ ਜਿੱਥੇ ਸੂਬੇ ਦੇ ਵਿੱਚ BJP ਦੀ ਸਰਕਾਰ ਹੈ ਆਪਣੀ ਪਾਰਟੀ ਦੀ ਸਰਕਾਰ ਹੈ ਉੱਥੇ ਹੀ ਅਸੀਂ ਬਿਲਕੁਲ ਸਾਥ ਦੇਣਾ ਅਤੇ ਬਾਕੀ ਥਾਂ ਦੇ ਉੱਤੇ ਅਸੀਂ ਉਹ ਹੱਥ ਖਿੱਚ ਕੇ ਰੱਖਣਾ ਹੱਥ ਘੁੱਟ ਕੇ ਰੱਖਣਾ ਬਾਕੀ ਥਾਂ ਦੇ ਉੱਤੇ ਅਸੀਂ ਸਾਥ ਨਹੀਂ ਦੇਣਾ ਅਤੇ ਫਿਰ ਇਹ ਸਭ ਕਾ ਸਾਥ ਸਭ ਕਾ ਵਿਕਾਸ ਸਭ ਕਾ ਇਹ ਵਿਸ਼ਵਾਸ ਇਹ ਸਭ ਕਿੱਦਾਂ ਬਣੇਗਾ ਦੇਖੋ ਇਹ ਤੁਹਾਡੀ ਗੱਲ ਬੜੀ ਵਾਜਿਬ ਹੈ ਪਰ ਇੱਕ ਇਹ ਵੀ ਤੇ ਗੱਲ ਸਮਝਣ ਵਾਲੀ ਹੈਗੀ ਆ ਕਿ ਜਦੋਂ ਸਟੇਟ ਦੇ ਵਿੱਚ ਸੈਂਟਰ ਨਾਲੋਂ ਵੱਖਰੀ ਸਰਕਾਰ ਹੁੰਦੀ ਆ ਦੋ ਜਿਹੜਾ ਇੱਕ ਫੈਡਰਲ ਸਟਰਕਚਰ ਹੁੰਦਾ ਉਹਦੇ ਤਹਿਤ ਸੂਬਿਆਂ ਨੂੰ ਬਹੁਤ ਸਾਰੇ ਅਧਿਕਾਰ ਹੁੰਦੇ ਆ ਪਰ ਜੇ ਕਿਸੇ ਸੂਬੇ ਦਾ ਅਧਿਕਾਰ ਖੋਇਆ ਜਾਂਦਾ ਜਿਸ ਤਰ੍ਹਾਂ BBMB ਦਾ ਮਸਲਾ ਸੀ ਚੰਡੀਗੜ੍ਹ ਸਰਵਿਸ ਰੂਲਸ ਦਾ ਮਸਲਾ ਸੀ
ਬਾਰਡਰ ਖੇਤਰ ਜਿਹੜਾ BSF ਦਾ ਵਧਾਉਣ ਦਾ ਮਸਲਾ ਸੀ, ਹੋਰ ਕਿਸਾਨੀ ਦੇ ਮਸਲੇ ਸੀ, ਉਹਦੇ ਫਿਰ ਜੇ ਹੱਕ ਖੋਏ ਜਾਣ ਤੇ ਉਹਨਾਂ ਨੂੰ ਵਾਪਸ ਲਿਆਉਣਾ, ਉਹਨਾਂ ਦੀ ਮੰਗ ਕਰਨੀ, ਉਹਨਾਂ ਨੂੰ ਬੜੇ ਸਿੱਧੇ ਤੌਰ ਦੇ ਉੱਤੇ ਅੱਗੇ ਰੱਖਣਾ, ਲੋਕਾਂ ਦੇ ਨਾਲ ਖੜਾ ਹੋਣਾ, ਕਿਸ ਦੀ ਜ਼ਿੰਮੇਵਾਰੀ ਆ? ਸਟੇਟ ਦੇ ਮੁੱਖ ਮੰਤਰੀ ਦੀ, ਸੂਬੇ ਦੀ ਸਰਕਾਰ ਦੀ। ਤੇ ਸੂਬੇ ਦੀ ਸਰਕਾਰ ਗੰਭੀਰ ਨਹੀਂ ਹੋਊਗੀ ਤੇ ਕੇਂਦਰ ਨੂੰ ਫਿਰ ਆਟੋਮੈਟਿਕਲੀ ਆਸਾਨੀ ਹੋ ਜਾਊਗੀ, ਉਹ ਕੋਈ ਵੀ ਐਕਸ਼ਨ ਕਾਰਵਾਈ ਲੈਣਗੇ ਤੇ ਸੂਬੇ ਦੀ ਸਰਕਾਰ ਉਹਨੂੰ ਅਸੈਪਟ ਕਰ ਲਏਗੀ। ਤੁਸੀਂ ਪਿਛਲੇ ਸਮੇਂ ਦੇਖਿਆ ਕਿ ਭਗਵੰਤ ਸਿੰਘ ਮਾਨ ਬਹੁਤ ਸਾਰੀ ਤਨਕੀਦ ਕਰਦੇ, ਬੜੇ ਬਿਆਨ ਦਿੰਦੇ ਆ, ਪਰ ਜਦੋਂ ਪ੍ਰਧਾਨ ਮੰਤਰੀ ਪੰਜਾਬ ਦੇ ਵਿੱਚ ਆਏ, ਸਟੇਜ ਸਾਂਝੀ ਕੀਤੀ ਭਗਵੰਤ ਸਿੰਘ ਮਾਨ ਨੇ, ਉਹਨਾਂ ਨੇ ਉਹਨਾਂ ਦੀ ਤਾਰੀਫਾਂ ਦੇ ਪੁੱਲ ਬੰਨ ਦਿੱਤੇ, ਉੱਥੇ ਕਿਉਂ ਇਹ ਮੰਗ ਨਹੀਂ ਕੀਤੀ? ਜਿਹੜੀਆਂ ਗੱਲਾਂ ਉਹ ਬਾਹਰ ਆ ਕੇ ਬਿਆਨਬਾਜ਼ੀਆਂ ਦਿੰਦੇ, ਇਸ਼ਤਿਹਾਰੀਆਂ ਕਰਦੇ ਆ, ਉਹ ਉੱਥੇ ਉਹਨਾਂ ਦੇ ਸਾਹਮਣੇ ਕਿਉਂ ਨਹੀਂ ਰੱਖੀ? ਉਹ ਪੰਜਾਬ ਦੇ ਲੋਕਾਂ ਦਾ ਬੁਲੰਦੀ ਦੇ ਨਾਲ ਬਿਆਨ ਆਪਣਾ ਦੇ ਕੇ, ਉਹਨਾਂ ਨੂੰ ਗੱਲ ਸਵਾਲ ਕਰਕੇ, ਉਹਨਾਂ ਕੋਲ ਮੰਗ ਕਰਕੇ ਕਈ ਹੱਕ ਜਿਹੜੇ ਉਹ ਲੈ ਸਕਦੇ ਸੀ। ਪਰ ਇਸੇ ਕਰਕੇ ਹੀ ਜਿਹੜੀ ਕਿਸੇ ਸੂਬੇ ਦੀ ਰਾਜਨੀਤੀ ਹੁੰਦੀ ਆ, ਉਹਦੇ ਵਿੱਚ ਬੜੇ ਇੰਪੋਰਟੈਂਟ ਸਿਆਣੇ ਲੋਕ, ਇੰਟਲੈਕਚੁਅਲ ਲੋਕ, ਪਾਵਰਫੁਲ ਲੋਕ ਜਿਹੜੇ ਚਾਹੀਦੇ ਹੁੰਦੇ ਆ। ਜੇ ਇੱਦਾਂ ਦੇ ਲੋਕ ਹੋਣਗੇ ਤੇ ਫਿਰ ਉਹ ਇੱਦਾਂ ਦੇ ਕਈ ਵਾਰੀ ਡਿਮਾਂਡਸ ਕਰਨ ਦੇ ਵਿੱਚ, ਹੱਕ ਲੈਣ ਦੇ ਵਿੱਚ ਪਿੱਛੇ ਹੀ ਰਹਿ ਜਾਂਦੇ ਆ, ਛੋਟੇ ਛੋਟੇ ਮਸਲੇ ਉਲਝਾ ਲੈਂਦੇ ਆ। ਤੁਸੀਂ ਦੇਖੋ ਅੱਜ ਮੀਡੀਆ ਦੀ ਸੁਰਖੀ ਕੀ ਬਣੀ, ਟੋਲ ਟੈਕਸ ਬੰਦ ਕਰਾ ਰਹੇ ਜੀ, ਟੋਲ ਟੈਕਸ ਬੰਦ ਕਰਾ ਰਹੇ। ਉਹ ਇਹਨਾਂ ਨੂੰ ਕੋਈ ਪੁੱਛਣ ਵਾਲਾ ਹੋਵੇ ਕਿ ਜਿਨ੍ਹਾਂ ਦੀ ਮਿਆਦ ਖਤਮ ਹੋ ਰਹੀ ਹੈ ਉਹਨਾਂ ਦੇ ਆਟੋਮੈਟਿਕਲੀ ਬੰਦ ਹੋ ਜਾਣਾ, ਤੇ ਜੇ ਕਿਸੇ ਨੇ ਕੋਈ ਗਲਤ ਚੀਜ਼ ਕੀਤੀ ਆ ਤੇ ਉਹਦੇ ਉੱਤੇ ਮੁਕੱਦਮਾ ਦਰਜ ਕਰੋ, ਉਹਦੇ ਉੱਤੇ ਪ੍ਰੈਸ ਦੇ ਅੱਗੇ ਆ ਕੇ ਏਡਾ ਵੱਡਾ ਬਖਾਨ ਕਰਨ ਦੀ ਕੀ ਲੋੜ ਆ? ਇਹ ਤੇ ਬੜੀ ਸਧਾਰਨ ਗੱਲ ਹੈ ਤੇ ਮੇਰੇ ਵਰਗੇ ਨੂੰ ਵੀ ਸਮਝ ਆ ਜਾਂਦੀ ਹੈ। ਸੋ ਇਸ ਕਰਕੇ ਜੇ ਮੁੱਖ ਮੰਤਰੀ ਦੇ ਵਿਸ਼ੇ ਹੀ ਇਹੋ ਜਿਹੇ ਆ, ਮੁੱਖ ਮੰਤਰੀ ਗੈਂਗਸਟਰ ਬਾਰੇ ਦੱਸ ਰਿਹਾ ਗੁਜਰਾਤ ਦੇ ਵਿੱਚ, ਅਸੀਂ ਜੀ ਉਹਨੂੰ ਫੜ ਲਿਆ, ਇਹਦਾ ਮਤਲਬ ਉਹ ਗੈਂਗਸਟਰ ਇਹ ਤੋਂ ਵੱਡਾ ਆ ਜਿਹੜਾ ਇਹ ਦੱਸ ਕੇ ਆਪਣੀ, ਜੇ ਇੰਟੈਲੀਜੈਂਸ ਸਰਵਿਸਿਸ ਦੱਸਣ ਫਿਰ ਹਰਮਿੰਦਰ ਰਿੰਦਾ ਅੱਜ ਜਿੰਦਾ ਆ ਕਿ ਨਹੀਂ ਜਿੰਦਾ, ਗੋਲਡੀ ਬਰਾਡ ਫੜਿਆ ਗਿਆ ਕਿ ਨਹੀਂ ਫੜਿਆ ਗਿਆ, ਅਧਿਕਾਰਿਕ ਬਿਆਨ ਦੇਣ, ਮੁੱਖ ਮੰਤਰੀ ਬਿਆਨ ਦੇਵੇ। ਪੰਜਾਬ ਇਹ ਫਿਰ ਛੋਟੇ ਮੁਲ ਜਿਹੜੇ ਮੁੱਦੇ ਉਹਨਾਂ ਨੂੰ ਉਲਝਾ ਲੈਂਦੇ ਆ। ਚੰਡੀਗੜ੍ਹ ਦੇ ਵਿੱਚ SSP ਦੀ ਜਿਹੜੀ ਟ੍ਰਾਂਸਫਰ ਹੋਈ ਆ ਵਾਇਸ ਚਾਹਲ ਦੀ, ਤੇ ਉਹਦੇ ਉੱਤੇ ਇੰਨਾ ਮਸਲਾ ਉਲਝ ਗਿਆ ਜੀ, ਉਹ ਜੀ ਹਰਿਆਣੇ ਕੈਡਰ ਦਾ SSP ਪੰਜਾਬ ਦੇ ਚੰਡੀਗੜ੍ਹ ਦੇ ਵਿੱਚ ਲਾਤਾ, ਪੰਜਾਬ ਦਾ ਹੱਕ ਮਾਰਿਆ ਗਿਆ, ਜਿੱਥੇ ਕਹਿੰਦੇ ਸੀ ਕਿ ਟ੍ਰੈਫਿਕ ਵਾਸਤੇ ਜਿਹੜਾ SSP ਹਰਿਆਣੇ ਦਾ ਹੋਊਗਾ ਕੈਡਰ ਦਾ, ਔਰ ਦੂਸਰਾ SSP ਜਿਹੜਾ ਉਹ ਪੰਜਾਬ ਦਾ ਹੋਊਗਾ, ਪਰ ਦੂਸਰੇ ਨੂੰ ਪੰਜਾਬ ਦਾ ਛੱਡ ਕੇ ਹਰਿਆਣੇ ਕੈਡਰ ਦਾ ਲਾਤਾ। ਤੇ ਅੱਜ ਹੀ ਜਿਹੜੀ ਇੱਕ ਦੋ ਦਿਨਾਂ ਦੇ ਗਵਰਨਰ ਸਾਹਿਬ ਦੀ ਚਿੱਠੀ ਜਿਹੜੀ ਸਾਹਮਣੇ ਆ ਰਹੀ ਆ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਇਹ ਗੁਜਰਾਤ ਚੋਣਾਂ 'ਚ ਵਿਅਸਤ ਸੀਗੇ, ਅਸੀਂ ਤੇ ਇਹਨਾਂ ਕੋਲ 3 IPS ਅਫਸਰਾਂ ਦਾ ਪੈਨਲ ਮੰਗਿਆ ਕਿ ਕਿਹਨੂੰ ਲਾਈਏ ਦੱਸੋ, ਤੇ ਜੇ ਇਹ ਨਹੀਂ ਦੇ ਰਹੇ, ਹੋਰ ਗੱਲਾਂ ਵਿੱਚ ਜਾ ਕੇ ਹਵਾਵਾਂ 'ਚ ਉੱਡ ਰਹੇ ਆ, ਤੇ ਗਲਤੀ ਕਿਹਦੀ ਆ? ਹੱਕ ਤੇ ਖੁਦ ਮਰਵਾ ਰਹੇ ਆ ਸੰਜੀਵ ਜੀ, ਇਹਨਾਂ ਨੂੰ ਅਪਰਾਈਟ ਹੋ ਕੇ, ਅਪਫਰੰਟ ਹੋ ਕੇ ਪਾਣੀਆਂ ਦੀ ਮੰਗ ਕਰਨੀ ਚਾਹੀਦੀ। ਅੱਛਾ, ਤੁਸੀਂ ਕਿੱਡੀ ਵੱਡੀ ਨਾ ਅਹਿਲੀ ਬੇਵਕੂਫੀ, ਮੈਂ ਕਹੂੰਗਾ ਮੁੱਖ ਮੰਤਰੀ ਪੰਜਾਬ ਦੀ, ਉਹ ਕਹਿੰਦੇ ਜੀ ਜੇ ਹਰਿਆਣਾ ਦੀ ਵਿਧਾਨ ਸਭਾ ਵੱਖਰੀ ਬਣਦੀ ਚੰਡੀਗੜ੍ਹ 'ਚ, ਤੇ ਪੰਜਾਬ ਦੀ ਵੀ ਬਣਾ ਕੇ ਦਿਓ। ਇਹਨਾਂ ਨੂੰ ਕੋਈ ਥੋੜੀ ਜਿਹੀ ਅਕਲ ਦੇਵੇ ਕਿ ਉਹ ਤੇ ਚੰਡੀਗੜ੍ਹ ਤੇ ਹੈ ਹੀ ਪੰਜਾਬ ਦਾ, ਔਰ ਜਦੋਂ ਬਣੀ ਵੀ ਹੈ ਵਿਧਾਨ ਸਭਾ ਦੇ ਵਿੱਚ ਕੁਝ ਇੱਕ ਕਮਰੇ, ਜੇ ਜਿੰਨੀ ਦੇਰ ਤੱਕ ਹਰਿਆਣਾ ਦੀ ਵਿਧਾਨ ਸਭਾ ਨਹੀਂ ਬਣਦੀ, ਉਨੀ ਦੇਰ ਤੱਕ ਹਰਿਆਣਾ ਨੂੰ ਅਲੋਟ ਕੀਤੇ ਗਏ ਸੀ। ਤੁਸੀਂ ਇਹ ਕਹਿਣ ਦੀ ਬਜਾਏ ਕਿ ਇਹ ਸਾਡੀ ਜਗ੍ਹਾ ਦੇ ਵਿੱਚ ਇਹਨਾਂ ਨੂੰ ਕੱਢੋ ਤੇ ਕਿਤੇ ਪੰਚਕੂਲਾ ਜਾ ਕੇ ਇਹਨਾਂ ਦੀ ਵਿਧਾਨ ਸਭਾ ਬਣਾਓ, ਉਲਟਾ ਤੁਸੀਂ ਕਹਿ ਰਹੇ ਹੋ ਜੇ ਇਹਨਾਂ ਦੀ ਬਣਾਓਗੇ ਸਾਨੂੰ ਵੀ ਬਣਾ ਕੇ ਦਿਓ, ਇਹਦਾ ਮਤਲਬ ਕਿੱਡੀ ਵੱਡੀ ਮੂਰਖਤਾਈ ਆ। ਤੁਸੀਂ ਇੱਥੋਂ ਇਹਨਾਂ ਦਾ IQ ਲੈਵਲ ਸਮਝ ਲਓ, ਤੇ ਫਿਰ ਕੇਂਦਰ ਨੇ ਹੱਕ ਤੇ ਆਪੇ ਹੀ ਮਾਰਨੇ ਆ, ਜੇ ਅੱਗੇ ਕੋਈ ਇਹਨਾਂ ਨੂੰ ਕਨਫਰੰਟ ਕਰਨ ਵਾਲਾ ਹੀ ਨਾ ਹੋਊਗਾ, ਕੋਈ ਇਹਨਾਂ ਦਾ ਮੁਕਾਬਲਾ ਕਰਨ ਵਾਸਤੇ ਹੀ ਨਹੀਂ ਹੋਊਗਾ। ਹਰ ਗੱਲਾਂ ਹਵਾ ਦੇ ਵਿੱਚ, ਉੱਪਰਲੀਆਂ ਗੱਲਾਂ, ਬਿਜਲੀ ਫਰੀ, ਕਬਜ਼ੇ ਛਡਾ ਦਾਂਗੇ, ਉਹ ਛਡਾ ਦਾਂਗੇ, ਜਿੱਥੇ ਜਿੱਥੇ ਛਡਾਏ ਆ ਉੱਥੇ ਤੇ ਫਿਰ ਕਈਆਂ ਨੇ ਵਾਪਸ ਵੀ ਲੈ ਲਏ, ਕੋਰਟਸ ਦੇ ਵਿੱਚ ਕੇਸਿਸ ਚਲੇ ਗਏ, ਕੋਈ ਵੀ ਇਹੋ ਜਿਹੀ ਗੱਲ ਅਮਲ ਦਰਾਮਦ ਔਨ ਗਰਾਊਂਡ ਨਹੀਂ ਕਰ ਸਕੇ। ਤੇ ਇਸ ਕਰਕੇ ਸੰਜੀਵ ਜੀ ਤੁਹਾਡਾ ਸਵਾਲ ਬੜਾ ਵਾਜਿਬ ਹੈ ਕਿ ਕੇਂਦਰ ਹੱਕ ਮਾਰਦੀ ਆ, ਪਰ ਇਹ ਪੰਜਾਬ ਦੇ ਲੋਕਾਂ ਦਾ ਜਾਂ ਸੂਬੇ, ਕਿਸੇ ਵੀ ਸੂਬੇ ਦੀ ਗੱਲ ਕਰੀਏ, ਉਹਦਾ ਹੱਕ ਘੁਮਾਉਣ ਵਾਸਤੇ ਜਿਹੜਾ ਉਸ ਸਟੇਟ ਦੀ ਲੀਡਰਸ਼ਿਪ ਦਾ ਬੜਾ ਵੱਡਾ ਹੱਥ ਹੁੰਦਾ। ਇਹੋ ਹੀ ਕੇਜਰੀਵਾਲ ਜਾ ਕੇ ਕਦੀ ਹਰਿਆਣਾ 'ਚ ਕਹਿ ਦਿੰਦੇ ਆ ਪਾਣੀ ਮਿਲਣਾ ਚਾਹੀਦਾ ਜੀ, ਇਹਨਾਂ ਦਾ ਹੀ ਆਮ ਆਦਮੀ ਪਾਰਟੀ ਦਾ ਇੱਕ ਲੀਡਰ ਕਹਿੰਦਾ ਹੈ ਕਿ ਅਸੀਂ, ਸਾਡੀ ਸਰਕਾਰ ਹਰਿਆਣਾ 'ਚ ਬਣੀ ਤੇ ਅਸੀਂ ਪਾਣੀ ਲੈ ਕੇ ਰਵਾਂਗੇ, ਫਿਰ ਇਹ ਬਾਰਡਰ ਟੱਪ ਦੇ ਬਿਆਨ ਬਦਲ ਲੈਂਦੇ। ਸਮਝ ਲਓ ਕਿ ਇਹ ਸਭ ਇਹਨਾਂ ਦੀ ਕੁਨੀਤੀ, ਮਾੜੀ ਸੋਚ ਜਾਂ ਇਨਕੈਪੇਬਿਲਿਟੀ, ਜਿਹਨੂੰ ਉਰਦੂ 'ਚ ਕਹਿੰਦੇ ਨਾ ਅਹਿਲੀ, ਉਹਦਾ ਹੀ ਸਾਰਾ ਇਹ ਪ੍ਰਤਾਪ ਹੈਗਾ। ਇਹ ਕੈਪੇਬਲ ਹੀ ਹੈ ਨਹੀਂ ਗੇ ਇਸ ਵੱਡੀ ਲੀਡਰਸ਼ਿਪ ਨੂੰ, ਪੰਜਾਬ ਨੂੰ ਲੀਡ ਕਰਨ ਵਾਸਤੇ। ਐਗਜੈਕਟਲੀ, ਔਰ ਇਸ ਤਰ੍ਹਾਂ ਦੇ ਹੋਰ ਬਹੁਤ ਸਾਰੇ ਕਾਰਨ ਨੇ ਜੋ ਮਾਪਿਆਂ ਨੂੰ ਇਹ ਸੋਚਣ 'ਤੇ ਮਜਬੂਰ ਕਰਦੇ ਨੇ ਕਿ ਆਪਣੇ ਬੱਚਿਆਂ ਨੂੰ ਵਿਦੇਸ਼ ਭੇਜ ਦਿਓ, ਔਰ ਬੱਚੇ ਖੁਦ ਵੀ ਮਹਿਸੂਸ ਕਰਦੇ ਨੇ ਕਿ ਜੇ ਇਹ ਹਾਲਾਤ ਨੇ ਔਰ ਦੇਸ਼ ਨੂੰ ਚਲਾਉਣ ਵਾਲੇ ਇਹ ਸੋਚ ਲੈ ਕੇ ਦੇਸ਼ ਨੂੰ ਚਲਾਉਂਦੇ ਨੇ, ਤਾਂ ਵਾਕਈ ਇੱਥੋਂ ਨਿਕਲ ਜਾਈਏ, ਬਾਹਰ ਚਲੇ ਜਾਈਏ, ਉੱਥੇ ਸੈਟਲ ਹੋ ਕੇ ਆਪਣਾ ਭਵਿੱਖ ਬਣਾਈਏ, ਆਪਣੇ ਸੁਨਹਿਰੀ ਆਉਣ ਵਾਲੇ ਜੀਵਨ ਦੇ ਸੁਪਨੇ ਉੱਥੇ ਜਾ ਕੇ ਪੂਰੇ ਕਰੀਏ, ਜਿੱਥੇ ਜਾ ਕੇ ਸਾਡਾ ਟੈਲੈਂਟ, ਸਾਡਾ ਹੁਨਰ ਪੂਰਾ ਤਰ੍ਹਾਂ ਵਿਕਸਿਤ ਹੋਵੇ, ਪੂਰੀ ਤਰ੍ਹਾਂ ਉਹਦਾ
प्रयोग किया जा सके ते जिंदगी नू वधिया बनाया जा सके, क्योंकि एक इंसान वास्ते इस तो वड्डी सज़ा कोई होर हो नहीं सकती पवन जी, कि उहदा हुनर उहदा टैलेंट वेस्ट हो जाए। सो बहुत बहुत शुक्रिया पवन जी, इस विषय के उत्ते तुसी समा कढ के साडे नाल चर्चा की, साडे दर्शकों के रूबरू होए, थैंक यू सो मच। और असी अपने दर्शकों को गुजारिश करांगे कि अपने विचार सानू इस विषय के उत्ते जरूर इनबॉक्स करो ते साडा चैनल पंजाब मिल USA TV सबसक्राइब करो। सत श्री अकाल।